जस्टी देख रहे हो तुम मैं के पी सिंह तुहाड़ा स्वागत करता। पानिया का संकट है जो कल पंजाब का नहीं है, मुल्क भर का संकट है। मुल्क भर तो अगे देखा जाए कि दुनिया भर का संकट बन चुका है। इस सारे मुद्दे सियासत भी हो रही है, पर इस सारी सियासत के विचाले जदों होने वाली लोग सभा चोणों नतीजे आए तो मोदी सरकार के पार्ट टू में जल शक्ति मंत्रालय का गठन किया गया। इस तो पहला ही विभाग अलग अलग से उन्होंने इकट्ठे करके एक मंत्रालय बना दिया गया। इस मंत्रालय अगे कैप्टन अमरिंदर सिंह जाते हैं, एक मुलाकात करते हैं मंत्री नाल गजेंद्र सिंह शेखावत नाल। इस शिष्टाचार वाली मुलाकात दसा जा रहा है तो इस सब के विचाले कैप्टन अमरिंदर सिंह ने एक पानिया के संकट से सर्व पार्टी मीटिंग सदन का सुझाव दिता है कि प्रधानमंत्री मोदी की अगुवाई यह मीटिंग हो। इस मीटिंग नाल पानिया के संकट का हल कढ़िया जाए। असी सवाल करा कि कैप्टन अमरिंदर सिंह किहड़ा हल कढ़ना चाहते हैं। सवाल यह है कि केंद्र सरकार कैप्टन अमरिंदर सिंह की मनेगी, जे मनेगी तो क्यों मनेगी। सवाल बहुत सारे है, जल शक्ति मंत्रालय अगे सवाल है, प्रधानमंत्री अगे सवाल है, जल शक्ति जल संकट है अगे हल की है। पंज पाणी धरती पंजाब नूं कहा जांदा, हालांकि ढाई दरिया रह गया तो सवाल एक ही है। पंज तस्वीरां दे विचाले इह सवाल लुकिया होया। सर्व पार्टी लई अपील की जा रही है कि है कैप्टन अमरिंदर सिंह वालों जिहड़े मंत्री हैगे जल शक्ति मंत्री गजेंद्र सिंह शेखावत नूं पहली तस्वीर होवे, दूजी तस्वीर है नीति आयोग ने जदों आपदी रिपोर्ट दसी तो पाणियां दा खतरा जिहड़ा दस्सिया हैगा उसने सारयां नूं चिंता विच पा दिता। प्रधानमंत्री साहब खुद चिंता विच आ के उन्होंने वार वार सुझाव भी दिता कि किस तरीके नाल पाणी बचाया जाणा चाहीदा हैगा सानूं सारयां नूं। तीजी तस्वीर तुसीं देख रहे हो एस वाई एल ते कमसान है जिहड़ा सुप्रीम कोर्ट दे विच ताज़ा सुनवाई हुई है, उस तो बाद पंजाब ते हरियाणा दे विचाले बयानबाजी तेज हो गई है। चौथी तस्वीर तुसीं देख रहे हो पानिया की रॉयल्टी मंगी जा रही है कि रॉयल्टी मंगने के लिए पंजाब में राजनीति चल रही है। बैंस सिमरजीत सिंह बैंस जिहड़े लोक इंसाफ पार्टी के मुखी है उन्होंने हस्ताक्षर मुहिम शुरू कर दी है कि सिग्नेचर होणगे तो उस तो बाद पानी की रॉयल्टी मिलेगी। बहुत सारे सवाल है रॉयल्टी वाली रॉयल्टी है की है। तो सब तो वड्डी तस्वीर है प्रधानमंत्री नरेंद्र मोदी की, मोदी सरकार का की रुख रहेगा क्योंकि जल शक्ति मंत्रालय का बनाया है तो इस शक्ति के विचाले कि शक्ति है जी सूबे देना चाहते हैं तो कि शक्ति सूबे तो लेना चाहते हैं। सवाल बहुत सारे है तो वड्डा सवाल इस डिबेट के पूछा जाएगा पानिया के मुद्दे से सर्व पार्टी मीटिंग की मांग करके केंद्र तो किहड़ा हाल चाहते हैं कैप्टन। इस सवाल से बहस होगी पैनल साडा मौजूद है उन्होंने तारुफ करा रहा कृष्ण कुमार बाबा जी कांग्रेस के बुला रहे पंजाब कांग्रेस के तो हुणे हुणे चेयरमैन बने बाबा जी तुहानू वधाई चेयरमैन के लिए, पर पंजाब नूं पानी चेयरमैनी कदों मिलेगी सवाल यह है। कृष्ण कुमार बाबा जी का लंबा तजर्बा है जनरल सकत्तर ने पंजाब कांग्रेस से, बाबा जी तुहाडा बहुत स्वागत है। रमणीक सिंह मान भारतीय जनता पार्टी के बुलारे ने हरियाणा तो ने तो रमणीक सिंह मान हरा का लंबा तजर्बा तो भारतीय जनता पार्टी की उसे सरकार हैगी है तो इन्हों का व्यू पॉइंट जानना बहुत जरूरी है इसलिए इन्होंने टू द पॉइंट में सद्या। मान साहब तुहाडा बहुत स्वागत है। सतेंद्र सिंह गिल श्रोमणी अकाली दल के बुलारे है यूथ आगू ने, सतेंद्र सिंह गिल नूं पता हैगा कि यूथ की मंगता हैगा, जो यूथ नूं पानी मिलेगा तो पानी के नाल बहाली मिलेगी, बहाली के नाल रुजगार मिलेगा, बेरोजगारी दूर होगी, बहुत सारे है क्योंकि पंजाब लई तां पानी लाइफ लाइन है। गिल साहब तुहाडा बहुत स्वागत है। प्रोफेसर मनजीत सिंह पोलीटिकल एनालिस्ट तौर पर सानूं मौजूद रहेंगे। प्रोफेसर मनजीत सिंह हरां दा खेतीबाड़ी का भी लंबा तजर्बा है क्योंकि खेतीबाड़ी दी उन्होंने पढ़ाई की हैगी है, समाज शास्त्री भी ने ते सियासी जानकार भी ने, इस करके इन्हां नूं सारे मुद्दों वास्ते इत्थे सद्या। प्रोफेसर मनजीत सिंह तुहाडा बहुत स्वागत है। हालांकि पानी के जिहड़ा मोर्चे लगते पे हैगे, पानी ते जिहड़ी चिंता जताई जा रही हैगी है विद्वानां वल्लों, उन्हां विच वी जांदे रहिंदे हैगे। प्रोफेसर मनजीत सिंह मालवीर सिंह माली पोलीटिकल कमेंटेटर तौर पर साडे मौजूद रहेंगे। मालवीर सिंह माली अक्सर तुम सोशल मीडिया से इन्हें टिप्पणियां पढ़ते रहते होंगे तो टिप्पणी योजी करते हैं तो हर चीज़ को सियासत के नाल इहो जिहा जोड़ते हैं कि सवाल पानी का है तो पानी के लिए सवाल सियासत भी है कि सिर्फ सियासी प्यास बुझाने लिए पानी का मुद्दा चुकया जाता है। हरियाणा की चोणा भी नाल खड़िया है, मालवीर सिंह माली समझने की कोशिश करा कि पानी के मुद्दे सिर्फ सियासत है या कोई हल भी कढ़ा जाएगा। माली साहब तुहाडा बहुत स्वागत है। सब तो पहला सवाल कृष्ण कुमार बाबा जी तुहानू है, बाबा जी कैप्टन अमरिंदर सिंह पानी का राखा कहा जाता है, कैप्टन अमरिंदर सिंह हुण सर्व पार्टी मीटिंग की मांग करके की कहना चाहते हैं? मैं समझदा कि कैप्टन अमरिंदर सिंह जी ने बड़ी दूरअंदेज सोच का सबूत दिता कि सियासी वटां तो उपर उठ के असी सारियां पोलीटिकल पार्टियां वाले इकट्ठे होके, क्योंकि पानी का मसला एक बहुत वड्डा मसला साडे जिथे सूबियां दे लई, जिथे पीण वाले पानी का, जिथे स्टेटा का, यह सारा कुछ नू बड़े इन चीज़ों तो असी उपर उठ के अगर सोचांगे ते उदे हल वाले पासे नू जावांगे। बाबा जी बाबा जी बाबा जी बाबा जी बहुत अच्छा होगा, उपर उठना चाहिए है। पर पंजाब दे विच सर्व पार्टी मीटिंग सदन लग्या की हो जाता है, उदो सियासी तत्व तो उपर नहीं उठाया जाता बाबा जी? इतने इतने पोलीटिकल पार्टियां सारिया तुहाड़ी विरोधी पार्टियां मांग कर दियां पईयां कि पानिया का संकट है जिहड़ा पंजाब नू लै डुब्बूगा तो इतने सर्व पार्टी मीटिंग सदी इतने सदी नहीं जा रही, उत्थे जाके सलाह दे जांदे तुसीं। गल ये है जे
ਇੱਥੇ ਲੋੜ ਸਮਝਣਗੇ ਕੈਪਟਨ ਅਮਰਿੰਦਰ ਸਿੰਘ ਤਾਂ ਇੱਥੇ ਵੀ ਸੱਦੀ ਜਾਏਗੀ, ਕੋਈ ਐਸੀ ਗੱਲ ਨਹੀਂ, ਪਿੱਛੇ ਵੀ ਇਤਿਹਾਸ ਸੱਦੀਆਂ ਜਾਂਦੀਆਂ ਰਹੀਆਂ ਨੇ ਮੀਟਿੰਗਾਂ, ਪਰ ਮੈਂ ਸਮਝਦਾ ਜੋ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਹੈ ਬੜੀ ਅੱਛੀ ਕੀਤੀ ਹੈ, ਬੜੀ ਦੂਰਨ ਦੇ ਸੋਚ ਦਾ ਸਬੂਤ ਦਿੱਤਾ ਅਤੇ ਬੜਾ ਅੱਛਾ ਕੀਤਾ, ਅਤੇ ਇਸ ਦੇ ਨਾਲ ਵੱਡੀ ਗੱਲ ਬੜੀ ਸੰਜੀਦਗੀ ਨਾਲ ਅਜਿਹੇ ਮਸਲੇ ਹੱਲ ਹੋਣੇ ਚਾਹੀਦੇ। ਠੀਕ ਹੈ ਰਣਵੀਰ ਸਿੰਘ ਮਾਨ ਜੀ, ਕੈਪਟਨ ਅਮਰਿੰਦਰ ਸਿੰਘ ਦੀ ਮੰਗ ਮੰਨੋਗੇ ਤੁਸੀਂ? ਦੇਖੋ ਗੱਲ ਇਹਦੇ 'ਚ ਦੋ ਨੇ KP ਸਿੰਘ ਜੀ, ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਇਹ ਜਲ ਸ਼ਕਤੀ ਮੰਤਰੀ ਨੂੰ ਮਿਲਦੇ ਆ ਸ਼ਿਕਾਰ ਸਾਹਿਬ ਨੂੰ, ਉਦੋਂ SYL ਦੇ ਬਾਰੇ ਕੋਈ ਗੱਲ ਨਹੀਂ ਕਰਦੇ, ਜਿਹੜਾ ਹੌਟ ਮੈਟਰ ਹੈ, ਜਿਹੜਾ ਜਵੰਤ ਮੁੱਦਾ, ਜਿਹੜਾ ਪੰਜਾਬ ਤੋਂ ਕੰਸਰਨ ਕਰਦਾ, ਬਾਕੀ ਪੂਰੇ ਹਿੰਦੁਸਤਾਨ 'ਚ, ਭਾਰਤ 'ਚ ਕਿੰਨੀਆਂ ਦਰਿਆਵਾਂ ਨੇ। ਦੇਖੋ 1999 'ਚ ਜਦੋਂ ਸਰਕਾਰ ਆਈ, ਅਟਲ ਬਿਹਾਰੀ ਵਾਜਪੇਈ ਜੀ, ਉਹਨਾਂ ਨੇ ਕੋਲਡ ਲੇਟਰ ਟ੍ਰਾਇੰਗਲ, ਜਿਹੜਾ ਸੜਕਾਂ ਨੂੰ ਲਿੰਕ ਕਰਨ ਦਾ, ਦੂਜਾ ਉਹਨਾਂ ਨੇ ਇੰਟਰਲਿੰਕਿੰਗ ਔਫ ਰਿਵਰਸ ਦੀ ਗੱਲ ਕੀਤੀ, ਇੰਟਰਲਿੰਕਿੰਗ ਔਫ ਰਿਵਰਸ ਨੂੰ ਇਹਨਾਂ ਨੇ 10 ਸਾਲ ਤੱਕ ਬੈਕ ਬਰਨਰ 'ਤੇ ਰੱਖਿਆ ਜਦੋਂ ਤੱਕ ਇਹਨਾਂ ਦੀ ਸਰਕਾਰ ਆ ਰਹੀ ਹੈ। 2014 'ਚ ਜਦੋਂ ਸਰਕਾਰ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਆਈ, ਉਦੋਂ ਦੁਬਾਰਾ ਇੰਟਰਲਿੰਕਿੰਗ ਔਫ ਰਿਵਰਸ ਦੀ ਆ ਜਲ ਸ਼ਕਤੀ ਮੰਤਰਾਲੇ ਹੁਣ ਦੂਜੇ ਟਰਮ 'ਚ ਬਣਿਆ ਵਾ। ਮੈਂ ਸਮਝਦਾ ਕਿ ਵੀ ਇਹ ਜਿਹੜਾ ਡਾਈਵਰਜ਼ਨ ਆ ਕਿ ਵੀ ਤੁਸੀਂ ਆਲ ਪਾਰਟੀ ਮੀਟਿੰਗ ਬੁਲਾਓ ਜੀ, ਆ ਜਿਹੜਾ ਵਾਟਰ ਕ੍ਰਾਈਸਿਸ ਆ ਹੈਗਾ, ਠੀਕ ਹੈ, ਸਵਾਗਤ ਹੈ ਇਹੋ ਜਿਹੇ ਇਹਨਾਂ ਦੇ ਸੁਝਾਵਾਂ ਦਾ ਸਵਾਗਤ ਆ, ਬਟ ਸੱਚਾਈ ਇਹ ਵੀ ਆ ਕਿ ਇਹ ਉਹੀ ਕੈਪਟਨ ਅਮਰਿੰਦਰ ਸਿੰਘ ਆ ਜਾਂ ਇਹ ਉਹੀ ਕਾਂਗਰਸ ਪਾਰਟੀ ਆ ਜਿਨ੍ਹਾਂ ਨੇ ਅੱਜ ਤੋਂ 10 ਸਾਲ ਪਹਿਲਾਂ, ਜਦੋਂ ਇਹਨਾਂ ਦੀਆਂ ਸਰਕਾਰਾਂ 'ਚ 15 ਸਾਲ ਪਹਿਲਾਂ ਇਹਨਾਂ ਨੇ ਇੰਟਰਲਿੰਕਿੰਗ ਔਫ ਰਿਵਰਸ ਦਾ ਜਿਹੜਾ ਪ੍ਰੋਜੈਕਟ ਸੀਗਾ ਉਹਨੂੰ ਬੰਦ ਕੀਤਾ। ਇਹ ਉਹੀ ਕੈਪਟਨ ਸਰਕਾਰ ਆ ਜਿਹਨੇ ਜਿਹੜਾ ਇੱਕ ਦੋ ਸਟੇਟਾਂ ਦੇ ਵਿੱਚ ਫੈਡਰਲ ਸਟਰਕਚਰ ਦੇ ਤਹਿਤ ਜਿਹੜਾ ਐਗਰੀਮੈਂਟ ਸੀਗਾ ਉਹਨੂੰ ਨਿਰਸਤ ਕਰਨ ਦਾ ਕੰਮ ਕੀਤਾ। ਇਹ ਉਹੀ ਲੋਕ ਨੇ ਜਿਹੜੇ ਅੱਜ ਕਹਿੰਦੇ ਆ ਕਿ ਜੀ ਅਸੀਂ ਇਸ ਉੱਪਰ ਵਿਚਾਰ ਕਰੀਏ, ਸੰਕਟ ਗਹਿਰਾ ਆ। ਸੰਕਟ ਗਹਿਰਾ ਇਹਨਾਂ ਨੂੰ ਰਿਲਾਈਜ਼ ਕਰਨਾ ਚਾਹੀਦਾ ਸੀ ਉਦੋਂ ਜਦੋਂ ਸਰਕਾਰ ਇਹਨਾਂ ਦੇ ਕੋਲ ਆਈ 2009 'ਚ, ਉਦੋਂ ਇਹਨਾਂ ਨੂੰ ਸੋਚਣਾ ਚਾਹੀਦਾ ਸੀਗਾ, 2005 'ਚ ਇਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਕਿ ਵੀ ਆਪਾਂ ਕਿੱਥੇ ਖੜੇ ਹਾਂ ਅਤੇ ਕੀ ਆਪਾਂ ਡਾਇਰੈਕਸ਼ਨ ਦੇਸ਼ ਨੂੰ ਦੇ ਰਹੇ ਹਾਂ। ਬੀਜੇਪੀ ਇਸ ਮੰਗ ਨੂੰ ਖਾਰਜ ਕਰਦੀ ਹੈ? ਨਹੀਂ ਨਹੀਂ, ਖਾਰਜ ਦਾ ਸਵਾਲ ਨਹੀਂ ਹੈ ਬ੍ਰਦਰ, ਕਿ ਵੀ ਦੇਖੋ ਗੱਲ ਹੀ ਹੈ ਬ੍ਰਦਰ, ਮੈਂ ਇਹ ਕਹਿ ਰਿਹਾ ਵਾਟ ਆਮ ਟ੍ਰਾਈਂਗ ਟੂ ਸੇਜ਼ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦਲੀਲ ਦਿੰਦੇ ਆ ਕਿ ਕੋਰਟ ਵਿੱਚ ਮਾਮਲਾ ਹੈਗਾ SYL ਦਾ, ਇਸ ਲਈ ਮੈਂ ਉਸਦਾ ਜ਼ਿਕਰ ਨਹੀਂ ਕਰ ਰਿਹਾ। ਨਹੀਂ ਨਹੀਂ, ਗਲਤ ਹੈ, ਟੈਕਨੀਕਲੀ ਫਲੋ ਹੈ। ਦੇਖੋ ਇਹਦੇ 'ਚ ਇਟ ਇਜ਼ ਨੋਟ ਸਬਜੁਡਿਸ, ਸਬਜੁਡਿਸ ਕੀ ਆ, ਸਬਜੁਡਿਸ ਇਹ ਆ ਕਿ ਇਹਨਾਂ ਨੂੰ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਕਿ ਪਾਣੀ ਦੇਣਾ ਬਾਅਦ ਦੀ ਗੱਲ ਆ। ਦੇਖੋ ਸੁਪਰੀਮ ਕੋਰਟ ਨੇ ਬੜੇ ਸਾਫ਼ ਲਫ਼ਜ਼ਾਂ 'ਚ ਕਿਹਾ ਪਾਣੀ ਦੇਣਾ ਬਾਅਦ ਦੀ ਗੱਲ ਆ, ਪਹਿਲਾਂ ਤੁਸੀਂ ਨਹਿਰ ਕੰਪਲੀਟ ਕਰਨ ਦਾ ਕੰਮ ਕਰੋ। ਨਹਿਰ ਦੀ ਕੰਪਲੀਸ਼ਨ ਦੀ ਐਗਜੀਕਿਊਸ਼ਨ ਲਈ ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ 'ਚ ਆ। ਇਸ ਤੋਂ ਇਲਾਵਾ ਦੇਰ ਇਜ਼ ਨੋ ਮੈਟਰ ਵਿਚ ਇਜ਼ ਪੈਂਡਿੰਗ ਬਿਫੋਰ ਦੀ ਆਨਰੇਬਲ ਸੁਪਰੀਮ ਕੋਰਟ। ਇਹਨਾਂ ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ ਵਾਰੀ ਸੁਪਰੀਮ ਕੋਰਟ ਦੀ ਅਵੇਲਾ ਕੀਤੀ ਹੈ। ਦੇ ਹੈਵ ਗੋਨ ਅਗੇਂਸਟ ਦੀ ਫੈਡਰਲ ਸਟਰਕਚਰ, ਦੇ ਹੈਵ ਗੋਨ ਅਗੇਂਸਟ ਦੀ ਕੋਨਸਟੀਟਿਊਸ਼ਨ। ਇਹ ਭਾਰਤ ਦੇ ਸੰਵਿਧਾਨ ਦੇ ਵਿਰੁੱਧ ਜਾ ਕੇ ਇਹਨਾਂ ਨੇ ਕੰਮ ਕੀਤਾ। ਅਗਰ ਇਹਨਾਂ ਦਾ ਅਗਰ ਇਹਨਾਂ ਨੂੰ ਇੰਨਾ ਫੈਡਰਲ ਸਟਰਕਚਰ ਦੇ ਅੰਦਰ ਫੇਥ ਹੈ, ਇਹ ਚਾਹੁੰਦੇ ਕਿ ਹਿੰਦੁਸਤਾਨ ਦੀ ਸਾਰੀਆਂ ਜਿਹੜੇ ਪ੍ਰਦੇਸ਼ ਦੀਆਂ ਸਰਕਾਰਾਂ ਬੈਠ ਕੇ ਇੱਕ ਪੱਧਰ ਦੇ ਉੱਪਰ ਪਾਣੀ ਦੇ ਮਸਲਿਆਂ ਨੂੰ ਹੱਲ ਕਰਨ, ਉਹਦੇ ਜਿਹੜਾ ਤੁਹਾਨੂੰ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਉਹਨੂੰ ਇੰਪਲੀਮੈਂਟ ਕਰਨ 'ਚ ਕੀ ਆਫਤ ਆ? ਸੁਰਿੰਦਰ ਸਿੰਘ ਗਿੱਲ, ਪਾਣੀ ਦੇ ਮੁੱਦੇ 'ਤੇ ਕੈਪਟਨ ਅਮਰਿੰਦਰ ਸਿੰਘ ਜਿਹੜੀ ਮੰਗ ਚੁੱਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨਾਲ ਖੜਾ ਜਾਂ ਨਹੀਂ? ਨਹੀਂ ਨਹੀਂ, ਮੰਗ ਜਿਹੜੀ ਉਹਨਾਂ ਨੇ ਕੀਤੀ ਨਾ KP ਜੀ, ਉਹ ਇੱਕ ਪੋਲੀਟੀਕਲ ਸਟੇਟਮੈਂਟ ਹੈ, ਉਹਦੇ 'ਚ ਕੁਛ ਨਹੀਂ ਨਿਕਲਣਾ ਇਹਨਾਂ ਕੋਲੋਂ। ਇਹਨਾਂ ਨੇ ਸਿਰਫ ਇਹ ਗੱਲ ਇਸ ਕਰਕੇ ਕੀਤੀ ਹੈ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਹਫ਼ਤੇ ਪਾਰਲੀਮੈਂਟ ਜਿਹੜੇ ਸਟੇਟਮੈਂਟ ਦਿੱਤੀ ਸੀ ਉਸ ਕਰਕੇ ਇਹਨਾਂ ਨੇ ਦਿੱਤੀ ਹੈ, ਕਿਉਂਕਿ ਸੁਖਬੀਰ ਜੀ ਉਹ ਸਟੇਟਮੈਂਟ ਨੂੰ ਕਾਫ਼ੀ ਐਪਰੀਸ਼ੀਏਟ ਕੀਤਾ ਗਿਆ। ਹੱਲ ਦੀ ਗੱਲ ਕਰਦੇ ਹੋ ਤੁਸੀਂ, ਹੱਲ ਇੰਨੀ ਜਲਦੀ ਨਹੀਂ ਨਿਕਲਣੇ, ਗੁੰਝਲਾਂ ਬਹੁਤ ਨੇ। ਕਾਂਗਰਸ ਨੇ ਹੁਣ ਦਾ ਨਹੀਂ, ਸ਼ੁਰੂ ਤੋਂ ਹੀ ਜਦੋਂ ਦੇ ਇਸ਼ੂ ਸ਼ੁਰੂ ਹੋਏ ਆ ਨਾ, ਕੰਪਲੀਕੇਸ਼ਨਸ ਬਣੇ ਨੇ, ਇੱਕਦਮ ਹੱਲ ਨਹੀਂ ਹੋਣੇ। ਹੁਣ ਆਲ ਪਾਰਟੀ ਮੀਟਿੰਗ ਦੀ ਗੱਲ ਕਰ ਲਈ, ਹੁਣ ਗੱਲ ਕੀ ਕਰੋਗੇ ਬਹਿ ਕੇ ਇਹਨਾਂ ਨਾਲ? ਪਾਣੀ ਸਾਡੇ ਕੋਲ ਇੱਕ ਬੂੰਦ ਹੈ ਨਹੀਂ, ਬਹਿਣਾ ਕਾਹਦੇ ਲਈ ਆ? ਚਲੋ ਸਪੋਜ਼ ਜੇ ਬਹਿ ਜਾਂਦੇ ਹੋ ਤੁਸੀਂ, ਉੱਥੇ ਗੱਲ ਕੀਤੀ ਪੰਜਾਬ ਕੀ ਕਹੇਗਾ ਵੀ ਰਾਜਸਥਾਨ ਨੂੰ ਕਹੇਗਾ ਵੀ ਤੁਸੀਂ ਪਹਿਲਾਂ ਜਿਹੜੀ ਪਾਣੀ ਲੈਂਦੇ ਹੋ ਰੋਇਲਟੀ ਦਿਓ ਸਾਡੇ ਕੋਲੋਂ, ਆਹੀ ਗੱਲ ਕਰਾਂਗੇ ਨਾ ਪੰਜਾਬ ਵਾਲੇ। ਇਨ ਕੇਸ ਜੇ ਰੋਇਲਟੀ ਦੀ ਗੱਲ ਉੱਠਦੀ ਹੈ ਉਹਨਾਂ ਨੇ ਕਹਿਣਾ ਤੁਸੀਂ ਸਾਨੂੰ ਪਾਣੀ ਦੇ ਦਿਓ, ਪਾਣੀ ਕਿੱਥੋਂ ਆਉਣਾ? ਕੇਂਦਰ ਤੋਂ ਤੁਹਾਨੂੰ ਕੋਈ ਆਸ ਨਹੀਂ? ਸਾਡੇ ਕੋਲ ਬੂੰਦ ਪਾਣੀ ਹੈ, ਕੇਂਦਰ ਤੋਂ ਕੋਈ ਆਸ ਨਹੀਂ? ਸਿੰਦਰ ਸਿੰਘ ਗੱਲ ਸਿੱਧਾ ਜਵਾਬ ਦੇ ਆਖੋ ਨਾ, ਇੱਕ ਬੂੰਦ ਪਾਣੀ ਕੇਂਦਰ ਤੋਂ ਕੋਈ ਆਸ ਨਹੀਂ? ਸ਼੍ਰੋਮਣੀ ਅਕਾਲੀ ਦਲ ਕੇਂਦਰ ਕਰ ਲਿਆ ਜੋ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਕੇਂਦਰ ਤੋਂ ਕੋਈ ਉਮੀਦ ਨਹੀਂ ਹੈਗੀ। ਸੁਪਰੀਮ ਕੋਰਟ ਨੇ ਵੀ ਕਰ ਹੀ ਲਿਆ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਕੇਂਦਰ ਤੋਂ ਕੋਈ ਉਮੀਦ ਨਹੀਂ, ਪੰਜਾਬ ਕੋ ਇੱਕ ਬੂੰਦ ਪਾਣੀ ਹੈ ਨਹੀਂ ਬਸ, ਸਾਡਾ ਤੇ ਸਿੰਦਰ ਸਿੰਘ ਗਿੱਲ ਸਟੈਂਡ ਕਲੀਅਰ ਕਰੋ ਨਾ, ਸ਼੍ਰੋਮਣੀ ਅਕਾਲੀ ਦਲ ਨੂੰ ਕੇਂਦਰ ਤੋਂ ਕੋਈ ਉਮੀਦ ਹੈ ਜਾਂ ਨਹੀਂ? ਜੇ ਉਹ ਮੀਟਿੰਗ ਸੱਦਣਗੇ ਫਿਰ ਉੱਥੇ ਦੇ ਦਾਂਗੇ ਜਵਾਬ। ਸ਼੍ਰੋਮਣੀ ਅਕਾਲੀ ਦਲ ਮੀਟਿੰਗ ਵਿੱਚ ਆਊਗਾ? ਪ੍ਰਾਈਮ ਮਿਨਿਸਟਰ ਦੀ ਮੀਟਿੰਗ ਨੂੰ ਕਿੱਥੋਂ ਨਾ ਕਰ ਦਾਂਗੇ ਜੀ? ਕੈਪਟਨ ਅਮਰਿੰਦਰ ਸਿੰਘ ਦੇ ਸਟੈਂਡ ਨਾਲ ਸਹਿਮਤ ਨਹੀਂ ਪਾ ਸ਼੍ਰੋਮਣੀ ਅਕਾਲੀ ਦਲ? ਉਹ ਤੇ ਡਰਾਮਾ, ਕਿਉਂਕਿ ਉਹਨਾਂ ਨੇ ਲਾਸਟ ਵੀਕ ਬਿਆਨ ਦਿੱਤਾ ਸੁਖਬੀਰ ਜੀ ਨੇ, ਤਾਂ ਉਹਨਾਂ ਨੇ ਇਸ਼ੂ ਕਰਤਾ ਹੋਰ। ਮਾਲੀ ਸਰ, ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਸਵਾਲ, ਡਰਾਮਾ ਕਰ ਰਿਹਾ ਕੈਪਟਨ ਅਮਰਿੰਦਰ ਸਿੰਘ? ਅਸਲ 'ਚ ਇਹ ਹੈ ਨਾ ਜੀ, ਜਿਹੜਾ ਅਸਲ ਮੁੱਦਾ ਉਹਦੇ ਉੱਤੋਂ ਸਾਰੇ ਭੱਜ ਰਹੇ ਨੇ। ਅਸਲ ਮੁੱਦਾ ਤਾਂ ਇਹ ਆ ਵੀ ਭਾਰਤ ਦੇ ਸੰਵਿਧਾਨ ਅਨੁਸਾਰ ਜਿਵੇਂ
ਰਾਜ ਆ ਹਰਕ ਦਾ ਪੰਜਾਬ ਦੇ ਪਾਣੀ ਦਾ ਮਾਲਕ ਵੀ ਪੰਜਾਬ ਇਹ ਹੋਣਾ ਸੀ ਰਾਜਧਾਨੀ ਦਾ ਵੀ ਇਹ ਹੋਣਾ ਸੀ ਪੰਜਾਬੀ ਬੋਲਦੇ ਇਲਾਕੇ ਵੀ ਹੋਣੇ ਸੀ ਉਹ ਜਿਹੜਾ ਅਸਲ ਮੁੱਦਾ ਨਾ ਜੀ ਉਹ ਤੋਂ ਟਾਲਣ ਖਾਤਰ ਟਾਈਮ ਪਾਸ ਕੀਤਾ ਜਾ ਰਿਹਾ ਚਾਹੇ ਉਹ ਅਕਾਲੀ ਦਲ ਹੈ ਕੌਣ ਟਾਈਮ ਪਾਸ ਕਰ ਰਿਹਾ ਅਕਾਲੀ ਦਲ ਵੀ ਭਾਰਤੀ ਜਨਤਾ ਪਾਰਟੀ ਵੀ ਸਾਰੀ ਪਾਸ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ ਇੱਕ ਹੋਰ ਏਜੰਡਾ ਉਹਦਾ ਏਜੰਡਾ ਇਹ ਆ ਵੀ ਉਹ ਪਾਣੀਆਂ ਦੇ ਮਾਮਲੇ ਨੂੰ ਰਾਜਾਂ ਤੋਂ ਖੋਹ ਕੇ ਸਾਂਝੀ ਸੂਚੀ 'ਚ ਲਿਆਉਣਾ ਚਾਹੁੰਦੀ ਆ ਉਹਦਾ ਕੋਈ ਮਕਸਦ ਹੋਰ ਆ ਕੈਪਟਨ ਅਮਰਿੰਦਰ ਸਿੰਘ ਦਾ ਮਕਸਦ ਇਹ ਆ ਜੋ ਪੰਜਾਬ ਵਿਧਾਨ ਸਭਾ 'ਚ ਸਰਵਸੰਮਤੀ ਨਾਲ ਮਤੇ ਪਾਸ ਕੀਤੇ ਗਏ ਨੇ ਪੰਜਾਬ ਦੇ ਪਾਣੀਆਂ ਦਾ ਪੰਜਾਬ ਮਾਲਕ ਆ ਸਰਕਾਰ ਨੂੰ ਰੋਇਲਟੀ ਲੈਣੀ ਚਾਹੀਦੀ ਆ ਉਹਦੇ ਲਈ ਪਰਸਿਊ ਕਰਨਾ ਚਾਹੀਦਾ ਉਹ ਤੋਂ ਟਲਣ ਦੇ ਮਾਰੇ ਹੁਣ ਕਹੀ ਜਾਂਦਾ ਇੱਕ ਬੂੰਦ ਪਾਣੀ ਨਹੀਂ ਇੱਕ ਬੂੰਦ ਹੋਵੇ ਫਿਰ ਕੀ ਕਹੋਗੇ ਜੀ ਤੁਸੀਂ ਇਹ ਕੋਈ ਗੱਲ ਆ ਸਾਡੇ ਕੋਲ ਪਾਣੀ ਨਹੀਂ ਤੁਹਾਡਾ ਕਹਿੰਦਾ ਇੱਕ ਬੂੰਦ ਨਹੀਂ ਜਾਣ ਦੇਵਾਂਗੇ 70% ਪਾਣੀ ਤੁਹਾਡਾ ਪਹਿਲਾਂ ਜਾ ਰਿਹਾ ਤੁਹਾਡੀ ਬਿਜਲੀ ਉੱਧਰ ਜਾ ਰਹੀ ਆ ਇਹ ਨਾ ਐਵੇਂ ਅੱਖਾਂ 'ਚ ਡੰਡੇ ਮਾਰਨੀ ਖੇਡ ਆ ਸਿਆਸਤ ਆ ਇਹ ਤੁਹਾਨੂੰ ਡਰਾਮਾ ਲੱਗਦਾ ਪਿਆ ਸਾਰਾ ਇਹਨੂੰ ਡਰਾਮਾ ਕਹਿਣ ਦੀ ਥਾਂ ਇਹ ਮੌਕਾ ਪ੍ਰਸਤ ਰਾਜਨੀਤੀ ਆ ਟਾਈਮ ਪਾਸ ਕਰਨ ਦੀ ਰਾਜਨੀਤੀ ਆ ਟਾਈਮ ਪਾਸ ਨਹੀਂ ਹੁੰਦਾ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਟਾਈਮ ਜ਼ਿਆਦਾ ਨਹੀਂ ਲਾਵਾਂਗੇ ਜਲਦੀ ਵਾਪਸ ਆਵਾਂਗੇ ਪਾਣੀਆਂ ਦਾ ਸੰਕਟ ਬਹੁਤ ਵੱਡਾ ਹੈਗਾ ਅਤੇ ਪਾਣੀ ਦਾ ਮੁੱਦਾ ਜਦੋਂ ਦੇਸ਼ ਦੇ ਲਈ ਇੱਕ ਵੱਡੀ ਸਮੱਸਿਆ ਬਣ ਜਾਵੇ ਤਾਂ ਫਿਰ ਪ੍ਰਧਾਨ ਮੰਤਰੀ ਮੋਦੀ ਨੂੰ ਕੁਛ ਕਰਨਾ ਚਾਹੀਦਾ ਹੈਗਾ ਕੈਪਟਨ ਅਮਰਿੰਦਰ ਸਿੰਘ ਜੋ ਕਰ ਰਹੇ ਹੈਗੇ ਆ ਕੀ ਉਹ ਸਹੀ ਕਰ ਰਹੇ ਆ ਗਲਤ ਕਰ ਰਹੇ ਆ ਸਵਾਲ ਆ ਜਿਹੜਾ ਜਨਤਾ ਦੀ ਕਚਹਿਰੀ ਵਿੱਚ ਆਵੇਗਾ ਜ਼ਰੂਰ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸਵਾਲ ਬੜਾ ਮਹੱਤਵਪੂਰਨ ਹੈਗਾ ਸਵਾਲ ਇੱਕੋ ਪੁੱਛ ਰਹੇ ਪਾਣੀ ਦੇ ਮੁੱਦੇ 'ਤੇ ਸਿਰਫ ਪਾਰਟੀ ਮੀਟਿੰਗ ਦੀ ਮੰਗ ਕਰਕੇ ਕੇਂਦਰ ਤੋਂ ਕਿਹੜਾ ਹੱਲ ਚਾਹੁੰਦੇ ਨੇ ਕੈਪਟਨ ਅਮਰਿੰਦਰ ਸਿੰਘ ਅਮਰਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਨੇ ਕੈਪਟਨ ਅਮਰਿੰਦਰ ਸਿੰਘ ਦੀ ਮੰਗ ਨੂੰ ਡਰਾਮਾ ਕਰਾ ਦਿੱਤਾ ਮਾਲਵ ਸਿੰਘ ਮਾਲੀ ਇਸ ਨੂੰ ਮੌਕਾ ਪ੍ਰਸਤੀ ਕਰਾਰ ਦੇ ਰਹੇ ਆ ਟਾਈਮ ਪਾਸ ਕਰਾ ਦੇ ਰਹੇ ਹੈਗੇ ਆ ਪ੍ਰਸਮ ਅਮਰਜੀਤ ਸਿੰਘ ਟਾਈਮ ਪਾਸ ਕਰਨ ਦਾ ਤਾਂ ਵੇਲਾ ਹੁਣ ਟੱਪ ਚੁੱਕਿਆ ਹੈਗਾ ਬਿਲਕੁਲ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਕੈਪਟਨ ਸਾਹਿਬ ਬਾਰ ਬਾਰ ਕੋਈ ਇਹੋ ਜਿਹਾ ਸੋਸ਼ਾ ਛੱਡ ਦਿੰਦੇ ਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਕੌਮ ਦਾ ਅਤੇ ਨੇਸ਼ਨ ਦਾ ਜ਼ਿਆਦਾ ਪੰਜਾਬੀ ਕੌਮ ਦਾ ਨਹੀਂ ਮੈਂ ਕਹਿ ਰਿਹਾ ਸਮੁੱਚੇ ਦੇਸ਼ ਦਾ ਜ਼ਿਆਦਾ ਚਿੰਤਾ ਹੋਵੇ ਔਰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈਗੀ ਪੰਜਾਬ ਤਾਂ ਤੁਹਾਡੇ ਕੋਲ ਸੰਭਲਦਾ ਨਹੀਂ ਤੁਸੀਂ ਜਾ ਕੇ ਮੀਟਿੰਗਾਂ ਕਰਵਾਉਂਦੇ ਫਿਰਦੇ ਉਹ ਵੀ ਪ੍ਰਧਾਨ ਮੰਤਰੀ ਦੀਆਂ ਜਿਵੇਂ ਇਹਨਾਂ ਨੂੰ ਪੁੱਛ ਕੇ ਪ੍ਰਧਾਨ ਮੰਤਰੀ ਨੇ ਸਾਰਾ ਕੁਝ ਕਰਨਾ ਤੁਸੀਂ ਰਾਜਸਥਾਨ 'ਚ ਮੀਟਿੰਗ ਕਰੇ ਪ੍ਰਧਾਨ ਮੰਤਰੀ ਜੀ ਪੰਜਾਬ 'ਚ ਵੀ ਇੱਕ ਮੀਟਿੰਗ ਕਰਨ ਆ ਕੇ ਇੱਕ ਹਰਿਆਣੇ 'ਚ ਕਰਨ ਜਾਣੀ ਇਹੋ ਜਿਹੀ ਚਾਪਲੂਸੀ 'ਚੋਂ ਕੀ ਨਿਕਲੂਗਾ ਮੋਦੀ ਜੀ ਦੀ ਚਾਪਲੂਸੀ ਕਰਕੇ ਕੀਤੀ ਤਾਂ ਗੱਲ ਜਲ ਸ਼ਕਤੀ ਸਰੋਤ ਦੇ ਰਾਹੀਂ ਆ ਉਹਨਾਂ ਨੇ ਪਰ ਅਸਲੀ ਮੈਸੇਜ ਇਹ ਆ ਕਿ ਅਸੀਂ ਤੁਹਾਡੇ ਲੋਇਲ ਹੈ ਰਾਜਿਆਂ ਨੂੰ ਮਤਲਬ ਇਹ ਹਮੇਸ਼ਾ ਇਹ ਆਦਤ ਰਹੀ ਆ ਕਿ ਜਿੱਥੇ ਵੀ ਸੱਤਾ ਜ਼ਿਆਦਾ ਚੱਲੇਗੀ ਸਭ ਤੋਂ ਪਹਿਲਾਂ ਛਾਲ ਮਾਰ ਕੇ ਉੱਧਰ ਨੂੰ ਹੋ ਜਾਣਾ ਇਹ ਪਾਠਸ਼ਾਲ ਮਾਰ ਕੇ ਉੱਧਰ ਨੂੰ ਹੋਣ ਦਾ ਮਤਲਬ ਤੁਹਾਡਾ ਇਸ਼ਾਰਾ ਮੈਂ ਸਮਝ ਨਹੀਂ ਪਿਆ ਉੱਥੇ ਜੀ ਹਜ਼ੂਰੀ ਸੱਤਾ ਦੀ ਜੀ ਹਜ਼ੂਰੀ ਕਿਉਂ ਕਰਨੀ ਪਈ ਸੱਤਾ ਕਿਉਂਕਿ ਸਾਰੀ ਬੀਜੇਪੀ ਕੋਲ ਚਲੇ ਗਈ ਆ ਉਹ ਤੇ ਹੋਰ ਕੀ ਉਹਨਾਂ ਨੂੰ ਖੁਸ਼ ਕਰਨੀਆਂ ਗੱਲਾਂ ਆ ਅਸੀਂ ਇੰਜ ਕਰੀਏ ਤੁਸੀਂ ਇੰਜ ਕਰੋ ਅਸੀਂ ਇੰਜ ਕਰੀਏ ਤੁਸੀਂ ਪੰਜਾਬ ਦੇ ਅੰਦਰ ਕੀ ਕੀਤਾ ਐਜ਼ ਚੀਫ ਮਿਨਿਸਟਰ ਉਹਦੀ ਗੱਲ ਤੁਸੀਂ ਕਰੋ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਆ ਪੰਜਾਬ ਦੇ ਵੱਲੋਂ ਗਏ ਆ ਇੱਕ ਇਹੋ ਜਿਹਾ ਸੂਬਾ ਆ ਜਿਹੜਾ ਜੇ ਦੇਖੋ ਘੱਟ ਗਿਣਤੀ ਮੈਜੋਰਿਟੀ 'ਚ ਇੱਥੇ ਹੈਗੀ ਆ ਤੁਸੀਂ ਘੱਟ ਗਿਣਤੀਆਂ ਨੂੰ ਵੀ ਰਿਪ੍ਰਜੈਂਟ ਕਰਦੇ ਇਕੱਲਾ ਕਾਂਗਰਸ ਜਾਂ ਹੋਰ ਨਹੀਂ ਕਿਸੇ ਨੂੰ ਰਿਪ੍ਰਜੈਂਟ ਕਰਦੇ ਇਸ ਸੂਬੇ ਦੀ ਇੱਕ ਬਿਲਕੁਲ ਵਿਲੱਖਣ ਕਿਸਮ ਦੀ ਰਾਜਨੀਤੀ ਔਰ ਇਹਦੀ ਜੋਗ੍ਰਾਫੀਕਲ ਲੋਕੇਸ਼ਨ ਹੈਗੀ ਤੁਸੀਂ ਉਹ ਤੇ ਕੋਈ ਗੱਲਾਂ ਕਰਦੇ ਨਹੀਂ ਹੈਗੇ ਤੁਸੀਂ ਜਾ ਕੇ ਦੂਜਿਆਂ ਨੂੰ ਮਤਾਂ ਦੇਣ ਚਲੇ ਗਏ ਘਰ ਦੇ ਤੁਹਾਡਾ ਝੁੱਗਾ ਚੌੜ ਹੋਇਆ ਆ ਦੋ ਗੱਲਾਂ ਮੈਂ ਇੱਥੇ ਹੋਰ ਜ਼ਰੂਰ ਕਰਦਾ ਬਾਬਾ ਜੀ ਨੇ ਗੱਲ ਕੀਤੀ ਆ ਇਹ ਤਾਂ ਬੜੀ ਚੰਗੀ ਗੱਲ ਆ ਭੋਲੀ ਭਾਲੀ ਜੀ ਗੱਲ ਕਿ ਚਲੋ ਜੀ ਸਾਰੀਆਂ ਪਾਰਟੀਆਂ ਨੂੰ ਇਹ ਪਾਣੀ ਦਾ ਮੁੱਦਾ ਸਾਰਿਆਂ ਨੂੰ ਕਰਨਾ ਚਾਹੀਦਾ ਉਹ ਤਾਂ ਤੁਹਾਨੂੰ ਭਾਰਤ 'ਚੋਂ ਕੱਢ ਕੇ ਪਾਕਿਸਤਾਨ ਭੇਜਣਾ ਚਾਹੁੰਦੇ ਆ ਉਹ ਤਾਂ ਕਹਿੰਦੇ ਕਾਂਗਰਸ ਮੁਕਤ ਭਾਰਤ ਤੁਸੀਂ ਉਹਨਾਂ ਨੂੰ ਕਹਿੰਦੇ ਆ ਮੀਟਿੰਗਾਂ ਕਰੀਏ ਜੀ ਆ ਜਾਓ ਜੀ ਇਹ ਕੀ ਮਤਲਬ ਹੈਗਾ ਇਹ ਗੱਲਾਂ ਕਿਸੇ ਨੂੰ ਤੁਹਾਨੂੰ ਇਹ ਲੱਗਦਾ ਪ੍ਰਸ ਅਮਰਜੀਤ ਸਿੰਘ ਤੁਹਾਨੂੰ ਇਹ ਲੱਗਦਾ ਪ੍ਰਸ ਅਮਰਜੀਤ ਸਿੰਘ ਪੰਜਾਬ ਦੇ ਇਸ਼ੂਸ ਅੱਗੇ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਕੋਲੇ ਸਰੈਂਡਰ ਕਰ ਦਿੱਤਾ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਮੈਂ ਇਹ ਨਹੀਂ ਕਹਿੰਦਾ ਕਿ ਕਹਿਣਾ ਕੀ ਚਾਹੁੰਦੇ ਤੁਸੀਂ ਕਹਿਣਾ ਕੀ ਚਾਹੁੰਦੇ ਤੁਸੀਂ ਇਹ ਕਹਿਣਾ ਚਾਹੁੰਦੇ ਤੁਸੀਂ ਇੱਕ ਵਸੇ ਕਈ ਅੰਨੇ ਕਿ ਕੈਪਟਨ ਅਮਰਿੰਦਰ ਸਿੰਘ ਮੋਦੀ ਨਾਲ ਕੁਝ ਕਰਨਾ ਚਾਹੁੰਦੇ ਆਪਣੇ ਜਿਹੜੇ ਕੰਮਾਂ ਲਈ ਭੇਜੜਿਆ ਜਿਹੜੇ ਚੀਫ ਮਿਨਿਸਟਰ ਨੂੰ ਜਾਣਾ ਜਿਹੜਾ ਉਹ ਗੱਲਾਂ ਕਰਨ ਵਾਧੂ ਜਾ ਕੇ ਮੱਥਾ ਨਾ ਦੇਣ ਉਹਨਾਂ ਕੋਲ ਬਥੇਰੀ ਅੱਕ ਲੈ ਗਈ ਜੋ ਕਰਨਾ ਇੱਕ ਗੱਲ ਦਾ ਮੈਂ ਇੰਟਰਵੈਂਸ਼ਨ ਜ਼ਰੂਰ ਕਰਨੀ ਚਾਹੀਦੀ ਜਿਹੜੇ ਦਰਿਆਵਾਂ ਨੂੰ ਲਿੰਕ ਇੱਥੇ ਮੇਰੇ ਵੀਰ ਬੀਜੇਪੀ ਦੇ ਕਹਿ ਰਹੇ ਆ ਕਿ ਦੇਖੋ ਜੀ ਜੇ ਦਰਿਆ ਲਿੰਕ ਹੋ ਜਾਂਦੇ ਤਾਂ ਇਹਦੇ ਨਾਲ ਤਾਂ ਫੈਡਰਲਿਜ਼ਮ ਸਟਰੋਂਗ ਹੋਣਾ ਸੀ ਆਪਾਂ ਸੂਬੇ ਲਿੰਕ ਕਰਕੇ ਸੈਂਟਰ ਦੇ ਨਾਲ ਤੇ ਇੱਥੋਂ ਦੀ ਹਿੰਦੀ ਦੀ ਡੋਮੀਨੇਸ਼ਨ ਤਿੰਨ ਲੈਂਗੁਏਜ ਫਾਰਮੂਲਾ ਜੇ ਉਹ ਇੱਥੇ ਦੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਬਾਅਦ ਯੂਨੀਟਰੀ ਸਿਸਟਮ ਸਟਰੋਂਗ ਹੋਇਆ ਫੈਡਰਲਿਜ਼ਮ ਨਹੀਂ ਹੋਇਆ ਸੰਘੀ ਢਾਂਚਾ ਨਹੀਂ ਹੋਇਆ ਔਰ ਪਾਣੀਆਂ ਦਾ ਲਿੰਕ ਕਰਕੇ ਪਾਣੀਆਂ ਨੂੰ ਦੇ ਸੂਬਿਆਂ ਤੋਂ ਕੱਢ ਕੇ ਸੈਂਟਰ ਚਲੇ ਜਾਣਾ ਚਾਹੁੰਦੇ ਆ ਜਦੋਂ ਲਿੰਕ ਹੋ ਗਏ ਫਿਰ ਉੱਥੇ ਸਾਡੇ ਭਾਖੜੇ ਦਾ ਤੇ ਪਹਿਲਾਂ ਕੰਟਰੋਲ ਦਿੱਲੀ ਦਾ ਸਾਡਾ ਕੰਟਰੋਲ ਪਹਿਲਾਂ ਦਿੱਲੀ ਆ ਚੰਦਰ ਗੇਲ ਜਲ ਸ਼ਕਤੀ ਮੰਤਰਾਲੇ ਨੂੰ ਤੁਸੀਂ ਸਮਝਦੇ ਹੋ ਚੰਗੀ ਤਰ੍ਹਾਂ ਜਲ ਸ਼ਕਤੀ ਮੰਤਰਾਲੇ ਦਾ ਮੁੱਖ ਟੀਚਿਆਂ ਵਿੱਚ ਇਹ ਵੀ ਸ਼ਾਮਲ ਹੈਗਾ ਜਿਹੜੀ ਇਹ ਗੱਲ ਕਹਿ ਰਹੇ ਦਰਿਆਈ ਪਾਣੀਆਂ ਨੂੰ ਜੋੜਨਾ ਸਿੰਦਰ ਸਿੰਘ ਗਿੱਲ ਪ੍ਰਕਾਸ਼ ਸਿੰਘ ਬਾਦਲ ਨੇ ਸਾਬਕਾ ਮੁੱਖ ਮੰਤਰੀ ਪੰਜਾਬ ਨੇ ਵਿਰੋਧ ਕੀਤਾ ਸੀਗਾ ਇਸ ਬਿਆਨ ਦਾ ਜਦੋਂ ਇਹ ਪਹਿਲੀ ਵਾਰੀ ਬਿਆਨ ਆਇਆ ਸੀਗਾ ਸਵਾਲ ਹੈਗਾ ਸਿੰਦਰ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਸਟੈਂਡ ਹੈ ਉਹ ਬਦਲ ਚੁੱਕਿਆ
पर मैं जी बेनती की इन्हों मुद्दों का हल इन्नी जल्दी नहीं है कांग्रेस ने बहुत विरोध कर दरियाई पानी जोड़ने विरोध कर विरोध ही नहीं किया बीजेपी के लीडर इतने बैठ के कही आते हैं चुप चुप सुनी गडकरी साहब की एक स्टेटमेंट आई सी जी सिर्फ तुम गल कर रहे हो जितों तक मैं लग रहा है जो पाकिस्तान में जा रहा पानी उन्होंने डिवर्ट करके सो हूँ गल के पी जी आप जिहड़ियां भी गल्लां इत्थे कर रहे ना वह महज एक गल्लां ही ने उहदा हल कोई नहीं किसी ने हले देना मेरी गल पूरी सुन लो ना जी तुम उत्थे गल फड़ ली जिन्नी देर तक असी सारे यूनाइटेड ही अपना प्रैशर मेनटेन करके नहीं चलते सेंटर च उन्नी देर तक ये हल नहीं कैप्टन अमरिंदर सिंह की स्टेटमेंट ना की स्टैंड करिए जी और महत्व की मैं तो स्टेटमेंट की नहीं समझ आ रही स्टेटमेंट सर पार्टी कि पार्टियां आदि चलो मैं ये तुम दस दो मतलब यूपी दी जे समाजवादी पार्टी आ जाए की इंटरस्ट इथों दी पंजाब दे नाल जी चलो सिंदर सिंह गल इस दलील विच दम है नहीं वैसे मैनूं ते सीएम दे बाबा जी दम नहीं लग रहा बाबा जी कैप्टन अमरिंदर सिंह मोदी साहब नूं खुश करना चाहुंदे क्यों खुश कर रहे ऐसी देखो गल आ मैं समझदा जे कोई पंजाब दे हित दे विच पंजाब दे पाणियां दे हित दे विच कोई एक सांझे तौर ते बैठ के मसला हल करन दी गल कैप्टन अमरिंदर सिंह ने कीती है मैं समझदा सानू तो उहदी प्रेज़ करनी चाहिए बाबा जी सर पार्टी मीटिंग सारे पंजाब दी समस्या दा हल किवें हो जाऊगा थोड़ा जिहा समझा दो ना तुसीं एसवाई दा हल चाहुंदे हो जां होर कोई हल चाहुंदे हो हल कड़ा चाहुंदे हो बैठ के उस मसले ते विचार करांगे तद ही हल वाले पासे चलांगे ना जी जद असीं बैठे ही नहीं हजे कोई विचार ही नहीं होया असीं पहले कही जांदे आ कि सर पार्टी च की हल होएगा पहला ना उस गल नूं आपां गल करिए सर पार्टी मीटिंग करन दी गल कीती आ कैप्टन अमरिंदर सिंह ने बाबा जी पहला जिहड़े इत्थे पहला जिहड़े इत्थों दे 13 एमपी हैगे ओह तां इकट्ठे हो जाओ ना पहला सारे इकट्ठे ने कोई फर्क नहीं है कोई फर्क नहीं अकाली दल भी नाल खड़ा तुहाडे नहीं अकाली दल नहीं तां अपनी सोच है आम आदमी पार्टी दे एमपी भी तुहाडे नाल उस टाइम जद नहर भरन लगे सी ਉਹ ਵੀ ਪ੍ਰਕਾਸ਼ ਸਿੰਘ ਬਾਦਲ ਜੀ ਤੇ ਇਹ ਬੀਜੇਪੀ ਵਾਲੇ ਵੀ ਨਾਲ ਹੀ ਸੀ ਉਹਨਾਂ ਦੇ ਪਿਛਲੀ ਗਵਰਨਮੈਂਟ ਵੇਲੇ ਇਹਨਾਂ ਨੇ ਜੋ ਕੀਤਾ ਉਹ ਵੀ ਸਾਡੇ ਸਾਹਮਣੇ ਜਲਸਾ ਵੈਸਵੇਲ ਵੇਲੇ ਤੁਸੀਂ ਜ਼ਮੀਨਾਂ ਵਾਪਸ ਕਰਤੀਆਂ ਸੀ 2016 ਦੇ ਵਿੱਚ ਵਾਪਸ ਕੀਤੀਆਂ ਸੀ ਹਾਂ ਜ਼ਮੀਨ ਵਾਪਸ ਕਰਤੀਆਂ ਸੀ ਇੰਤਕਾਲ ਹੋ ਗਿਆ ਸੀ ਇੰਤਕਾਲ ਹੋ ਗਿਆ ਸੀ ਉਹ ਕਿਸਾਨ ਕਹਿ ਰਹੇ ਸਾਡੇ ਇੰਤਕਾਲ ਨਹੀਂ ਹੋਏਗੇ ਉਹ ਸਭ ਹੋ ਗਏ ਜੀ ਕੋਈ ਇੱਕ ਅੱਧਾ ਕੋ ਟਾਵਾ ਟਾਵਾ ਕਹਿਤਾ ਹੁਣ ਤੁਸੀਂ ਕਹਿ ਦੋ ਲੋਨ ਮਾਫੀ ਦੀ ਕੋਈ ਸਾਰੇ ਲੋਨ ਮਾਫੀ ਹੋ ਗਏ ਹਰ ਚੀਜ਼ ਨੂੰ ਬੜਾ ਲਾਈਟਲੀ ਲੈ ਰਹੇ ਹੋ ਸਾਰੇ ਤੇ ਕੇਪੀ ਦੀ ਹੋ ਚੁੱਕੇ ਮਾਲਕਾਂ ਨਾਲ ਹੱਕ ਦੇ ਦਿੱਤੇ ਗਰਦੌਰੀਆਂ ਕਰ ਦਿੱਤੀਆਂ ਸੁਪਰੀਮ ਕੋਰਟ ਨੇ ਫਿਰ ਇੰਟਰਨੂਇਨ ਕਰਕੇ ਜਦੋਂ ਹਰਿਆਣਾ ਦੇ ਕੇਸ ਕੀਤਾ ਸਟੇਟ ਕਿਸਾਨ ਪੰਜਾਬ ਦਾ ਜੀ ਹਾਂ ਤੇ ਪੰਜਾਬ ਦਾ ਕਿਸਾਨ ਕਹੀਏ ਤਾਂ ਸਾਡੇ ਇੰਤਕਾਲ ਨਹੀਂ ਹੋਏ ਕੋਈ ਨਹੀਂ ਹੈਗੀ ਗੱਲ ਉੱਥੋਂ ਬਾਅਦ ਸੁਪਰੀਮ ਕੋਰਟ ਨੇ ਸਟੇਟਸ ਕੋ ਕਰ ਦਿੱਤਾ ਵੀ ਜਿਵੇਂ ਜਿਵੇਂ ਹਾਲਾਤ ਨੂੰ ਛੇੜਾਉਣਾ ਤੁਸੀਂ ਗੱਲ ਹੁਣ ਬੀਜੇਪੀ ਨੇ ਹੁਣੇ ਗੱਲ ਕੀਤੀ ਵੀ ਤੁਸੀਂ ਸੁਪਰੀਮ ਕੋਰਟ ਦਾ ਆਰਡਰ ਸੀ ਕੰਪਲੀਸ਼ਨ ਆਫ ਐਸ ਵਾਈ ਐਲ ਵੀ ਆਲਸੋ ਐਗਰੀ ਕੰਪਲੀਸ਼ਨ ਆਫ ਐਸ ਵਾਈ ਐਲ ਕੰਪਲੀਸ਼ਨ ਤੋਂ ਬਾਅਦ ਕੀ ਹੋਊਗਾ ਉਸ ਤੋਂ ਬਾਅਦ ਸੁੱਕਾ ਥੋੜ੍ਹੀ ਰੱਖਣਗੇ ਉਹਨੂੰ ਕੀ ਕਰਾਂਗੇ ਉਸ ਤੋਂ ਬਾਅਦ ਸੋ ਮੈਂ ਜਿਹੜੀ ਬੇਨਤੀ ਕੀਤੀ ਆ ਮੈਂ ਉਸੇ ਸਟੈਂਡ 'ਤੇ ਖੜਾ ਕਾਂਗਰਸ ਨੇ ਆਜ਼ਾਦੀ ਤੋਂ ਬਾਅਦ ਇੰਨੀਆਂ ਕੰਪਲੀਕੇਸ਼ਨਸ ਕ੍ਰੀਏਟ ਕਰਤੀਆਂ ਕੇ ਪੀ ਜੀ ਇੰਨੀ ਜਲਦੀ ਹੱਲ ਨਹੀਂ ਨਿਕਲਣਾ ਇਹਨਾਂ ਦਾ ਪ੍ਰੈਸ਼ਰ ਮੇਨਟੇਨ ਰਹੂਗਾ ਤਾਂ ਹੱਲ ਨਿਕਲੂਗਾ ਹੁਣ ਸੀ ਐੱਮ ਸਾਹਿਬ ਦੀ ਮਜਬੂਰੀ ਕੀ ਮੈਨੂੰ ਜਿੱਥੋਂ ਤੱਕ ਲੱਗਦਾ ਈ ਡੀ ਦੇ ਕੇਸਿਸ ਚੱਲਦੇ ਨੇ ਇਹਨਾਂ ਦੇ ਫੈਮਿਲੀ ਦੇ ਵੀ ਚੱਲਦੇ ਆ ਸ਼ਾਇਦ ਉਸ ਕਰਕੇ ਇਹਨਾਂ ਨੂੰ ਹੋਇਆ देखो जो मुख्यमंत्री कैप्टन अमरिंदर सिंह की प्रधानमंत्री जी मोदी जी मुलाकात हुई है मीटिंग हुई है एस वाई एल के मुद्दे बारे पानी के मुद्दों बारे कोई गल नहीं की इन्होंने 31,000 करोड़ का पैकेज मंगा एक ਉਹਦੇ ਬਾਰੇ ਗੱਲ ਹੋਈ ਹੈ ਉਹਨਾਂ ਨੇ ਆਪ ਚ ਕਿਹਾ ਕਿ ਵੀ ਇੱਕ ਜੈਸਚਰ ਕਾਲ ਸੀਗੀ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਇੰਨਾ ਆ ਜਦੋਂ ਜਲ ਸ਼ਕਤੀ ਮੰਤਰੀ ਕੋਲ ਗਏ ਆ ਉਦੋਂ ਵੀ ਉਹਨਾਂ ਨੇ ਐਸੇ ਐਸ ਵਾਈ ਐਲ ਦਾ ਮੁੱਦਾ ਨਹੀਂ ਚੱਕਿਆ ਉਹਨਾਂ ਨੇ ਇੱਕ ਬ੍ਰੌਡ ਸਪੈਕਟ੍ਰਮ 'ਚ ਗੱਲ ਕੀਤੀ ਹੈ ਕਿ ਵੀ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਵਿੱਚ ਜਿਹੜੀ ਇਹਨਾਂ ਵਾਟਰ ਸ਼ੇਅਰਿੰਗ ਦੀ ਜਿਹੜੀ ਡਿਸਪਿਊਟਸ ਆ ਹੋਰ ਪ੍ਰੋਬਲਮਸ ਆ ਉਹਨਾਂ ਨੂੰ ਆਲ ਪਾਰਟੀ ਮੀਟਿੰਗ ਕਨਵੀਨ ਕਰਕੇ ਉਹਦੇ 'ਚ ਉਹਦਾ ਹੱਲ ਕੱਢਿਆ ਜਾਏ ਮੈਂ ਖਿਆਲ ਪੰਜਾਬ ਕਾਂਗਰਸ ਦੇ ਜਿਹੜੇ ਬੁਲਾਰੇ ਨੇ ਉਹ ਜ਼ਿਆਦਾ ਇਹਦੇ ਉੱਪਰ ਪ੍ਰਕਾਸ਼ ਪਾ ਸਕਦੇ ਆ ਲਾਈਟ ਪਾ ਸਕਦੇ ਆ ਕਿ ਵੀ ਉਹ ਐਕਚੁਅਲੀ ਕਹਿਣਾ ਕੀ ਚਾਹੁੰਦੇ ਸੀਗੇ ਜਿਹੜਾ ਅੱਜ ਦਾ ਮੁੱਦਾ ਮੈਟਰ ਐਟ ਹੈਂਡ ਜੇ ਸਭ ਤੋਂ ਕੁਝ ਹੋਰ ਕਹਿ ਰਹੇ ਆ ਜਿਹੜਾ ਮੈਟਰ ਐਟ ਤੁਸੀਂ ਇਸ ਨਾਲ ਇਤਫਾਕ ਨਹੀਂ ਰੱਖਦੇ ਨਹੀਂ ਮੈਨੂੰ ਮੈਂ ਐਬਸੋਲੂਟਲੀ ਨਾਟ ਚਲੋ ਇਹਨਾਂ ਦਾ ਇੱਕ ਸਟੈਂਡ ਪੁਆਇੰਟ ਆ ਮੈਂ ਉਹਨਾਂ ਨੂੰ ਡਿਸਪਿਊਟ ਨਹੀਂ ਕਰਦਾ ਮੈਂ ਪਰ ਇਹਨਾਂ ਨਾਲ ਕਨਕਰ ਵੀ ਨਹੀਂ ਕਰਦਾ ਜੋ ਕਹਿ ਰਹੇ ਮੈਂ ਐਗਰੀ ਨਹੀਂ ਕਰਦਾ ਮੇਰੇ ਨਾਲ ਗੱਲ ਇੰਨੀ ਜ਼ਰੂਰ ਆ ਕਿ ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਆ ਫੈਡਰਲ ਸਟਰਕਚਰ ਦੇ ਤਹਿਤ ਉਹਨੂੰ ਮੰਨਣਾ ਸਟੇਟ ਗਵਰਨਮੈਂਟਸ ਦਾ ਕੰਮ ਆ ਔਰ ਸੁਪਰੀਮ ਕੋਰਟ ਨੇ ਸਾਫ਼ ਤੌਰ 'ਤੇ ਕਿਹਾ
कि भी जी अगली 3 सितंबर सुनवाई होनी उस अगर ये अपने हिसाब न स्टेट्स अगर नहीं रिजोल्व कर दी तो ऑर्डर देंगे अपना स्पीकिंग ऑर्डर आ जाएगा सो स्पीकिंग ऑर्डर की असी भी वेट कर रहे हैं क्योंकि हरियाणा सरकार ने रेगूलरली इस केस में प्रस्यू किया भावें बीजेपी के आने तो बाद भावें प्रेजिडेंशियल रेफरेंस की गल हो या इनू एग्जीक्यूशन के लिए जी हूँ असी अपील पाई है जिद उपर हेयरिंग हो रही है सब जुडाइस इन्ना क मैटर आ कि यदि एग्जीक्यूशन पेंडिंग है सुप्रीम कोर्ट ने साफ लफ्जा च कहा जिमें हूँ गिल साहब कहें भी बनने तो बाद की होगा बनने तो बाद होगा कि हरियाणा के हिस्से का पानी हरियाणा में मिलेगा किस हिसाब न मिलेगा वो सुप्रीम कोर्ट बाद डिसाइड करेगा हाल डिसाइडेड नहीं है श्रोमणी अकाली दल के सरप्रस्त प्रकाश सिंह बादल ने कहा पानी तो कोई भी कुर्बानी देने को तैयार है हुण हरियाणा ये कह रहा है अगली सुनवाई दे सब कुछ फिक्स हो जाना सब कुछ तय हो जाना श्रोमणी अकाली दल का कुर्बानी वाला स्टैंड कितने है वो स्टैंड उ खड़ा जी मोर्चा भी लाऊगा सब कुछ करता माली साहब इस स्टेटमेंट का इत्तेफाक रखते सवाल ही नहीं पैदा होगा जी इन तेलों च हुण तेल है जो आपका सिद्धांत छड के आपके बुनियादी असूल छड के ते सब तो बड़े तुसी राष्ट्रवादी बने हुए हो किसी कानून के उत्ते किसी हक से तुसी प्रिंसीपल पहरा दे हो ना जी हुण तुसी कहने हो जो तुसी सवाल चलो आप रिड़क रहे हैं असल समस्या तो उत्थे खड़ी है जिथे मैं कहा केंद्र सरकार आ जिहड़ा उह पानिया का मसला राज्यां दे अधिकारां चो खोह के सांझी सूची के विच लिआउणा चाहुंदा सांझी सूची के विच आ गया फिर वह आपदी मनमर्जी करूँ हुण दरियावां नूं लिंक करन दी गल आ जी इह कोई बच्चे वाली खेड आ सारी कुदरत तबाह हो जू किवें किवें लिंक हो जाणगे जी जे तुसी लिंकेज दी भी गल करदे हो उहदा सारे कहदा सारा जिहड़ा जिवें कहिंदे साध दी भूरी ते कट्ठा रावी सतलुज ते अपना तिन्ने जिहड़े साडे दरिया ने है जी सारे इहदे पाणी ते अखा चाहे इत्थों खिच्चणा चाहे हिमाचल तों खिच्चणा तुसी जल शक्ति मंत्रालय जिहड़ा बनाया इहदा मतलब तुहानूं इह लगदा कि संघी ढांचे लई खतरा है सारा नहीं नहीं इह बिल्कुल इह संघी ढांचे दे उल्टा इह राज्यां दे अधिकारां नूं खोह के केंद्र आ जिहड़ा केंद्र फिर गां बांदर मंड करू ना जी उहदी मर्जी है जो मर्जी करे तुसीं इक संविधान राज्यां नूं आपदे कुदरती स्रोतां दा मालक बणाउंदा हुण आपां कही जांदे फैडरल स्ट्रक्चर जी फैडरल स्ट्रक्चर की हुंदा जी फैडरल स्ट्रक्चर हुंदा जिथे सूबे आपदी खुदमुख्तियारी करदे ने जिन्हां दे आपदे मालक उह आप ने उह सारे कर सकदे फैडरल स्ट्रक्चर दा मतलब थोड़ा हुंदा इक सूबे दे हक आ जिहड़े 5 सूबिआं च वंड दो सो मेरे कहने का मतलब गल नूं संविधानक तौर पर देखो जे अज पंजाबी ट्रिब्यून भी संपादकी लिखता भी संविधानक तरीकों नाल हल करो असी संविधानक तौर पर हल करन तैयार नहीं जिहनूं ना सोचण नूं तैयार हाँ जिन्हां दे जिहदे हाथ च SYL फड़ आ जाती है उहनूं फड़ लैंदा जिहदे हाथ च जिहड़ा समझौता आ जाता उहनूं फड़ लैंदा चलो एक होर छोटा ब्रेक लवांगे ब्रेक तो वापस आवांगे राज्यां दे अधिकारां दे लई खतरा हैगा ताकत वधाई जा रही हैगी केंद्र अपनी ताकत जिहड़ी वधाउणा चाहुंदा हैगा ते सूबिआं कोलों ताकत खोहणा चाहुंदा हैगा इस तर्क दे विच किन्ना दम हैगा बहुत सारे सवाल इहो जिहे हैगे जल शक्ति जल संकट अग्गे हल की हैगा क्योंकि सवाल बड़ा महत्वपूर्ण हैगा जल शक्ति मंत्रालय जिहड़ा बनाया हैगा उस दे मंत्री कौन हैगा ब्रेक तों वापस आ के सवाल प्रोफेसर मनजीत सिंह तों पुछूंगा जरूर सवाल एक पुछ रहे बड़ा सवाल असीं पुछ रहे पानी दे मुद्दे सर पार्टी मीटिंग की मांग करके केंद्र तों किहड़ा हल चाहुंदे ने कैप्टन प्रोफेसर मनजीत सिंह तुसीं राजस्थान ते हरियाणा दा जिक्र कीता सीगा गजेंद्र सिंह शेखावत जिहड़े जल शक्ति मंत्रालय नूं सांभ रहे हैगे उह राजस्थान तों बिलोंग करदे आ जिहड़े MOS ने राज मंत्री ने रतन लाल कटारिया वो हरियाणा तो बिलोंग करते हैं अंबाले तो बिलोंग करते हैं राजस्थान ते हरियाणा दे ये दोनों मंत्री मंत्रालय नूं सांभ रहे हैं तुसीं कह रहे हो राजस्थान ते हरियाणा नूं साडा डिस्प्यूट है इस नूं इस नज़र नाल देखना चाहिए कि नहीं देखना चाहिए प्रोफेसर मनजीत सिंह मैनू तो लगता है कि ये जा करके उस किस्म की चापलूसी की है मैं पहली सैगमेंट भी कह चुका यह माड़ी गल है इन्हां नूं इहो जे मुद्दे पानी दे देखो गंदला पाणिया पानी खराब आ जिहड़ा राजस्थान दी कनाल उत्थे प्रोटेस्ट हो रहा कि सानू पंजाब एक पासे साडा पानी इस नज़र नाल देखना चाहिए प्रोफेसर मनजीत सिंह बहुत सवाल मेरा सीधा हुंदा हाँ जी गजेंद्र सिंह शेखावत राजस्थान तों ने जिन्हां तुसीं रॉयल्टी मंगदे पए हो रतन लाल कटारिया हरियाणा नाल जिहड़ा पानी दा डिस्प्यूट है इह उत्थे अंबाले तों जित्ते होए ने कि इन्हां नूं इस नज़र नाल सियासी चश्मे नाल देखना चाहिए कि आपदे सूबियां वाले जाणगे बिल्कुल देखना चाहिए मैं कोई दोहरा ही नहीं है क्योंकि तुसीं खुल के क्यों नहीं बोलते फिर मैं जो ये गल कहती है कि इन्हां नूं जाके चापलूसी की करन दा मतलब सी मैं यही तुहाडी गल नूं अप्रूव कर रहा कि वह उस तरीके नाल देखा जा रहा है इस करके ये तो मेरा ख्याल है कि किस्म के उन्होंने थाली च लड्डू वरताने वाली गल है ये इन्हों इस गल तो अवॉइड करना चाहिए सीगा इत्थे दे पंजाब दी जिथों तक राजनीति की गल है मेरा तो ख्याल है कि KP सिंह पानिया की जिहड़ी गल है ना इहदे ते पहला भी पार्टियां कट्ठियां सीगियां तुहानूं पता कि जिहड़ा कोर्ट ने सुप्रीम कोर्ट ने पहली बार फैसला दिता सी 2004 दे विच ते उदों
ਜਿਹੜਾ ਅਨਾਲਮੈਂਟ ਆਫ ਜਿਹੜੀਆਂ ਪੁਰਾਣੀਆਂ ਟ੍ਰੀਟੀਜ਼ ਦਾ ਪਾਲੇ ਭਾਵੇਂ ਕਿ ਉਹਦੀ ਕੋਈ ਬਹੁਤੀ ਵੈਲਿਡਿਟੀ ਨਹੀਂ ਹੈਗੀ ਕਾਨੂੰਨ ਦੀ ਆਖ ਜਿਹੜੀ ਸੈਂਟਰਲ ਗੌਰਮੈਂਟ ਦੇ ਆਖ, ਪਰ ਪੰਜਾਬ ਦੇ ਵਿੱਚ ਉਹਦੀ ਪੂਰੀ ਵੈਲਿਡਿਟੀ ਸਾਰੀ ਅਸੈਂਬਲੀ ਨੇ ਉਹਨੂੰ ਯੂਨੈਨੀਮਸਲੀ ਪਾਸ ਕੀਤਾ। 2016 'ਚ SYL ਭਾਵੇਂ ਉਹ ਪੂਰਾ ਨਹੀਂ ਹੋਇਆ, ਕੋਰਟ ਦੇ ਕਹਿਣ 'ਤੇ ਬੰਦ ਹੋ ਗਿਆ, ਪਰ ਇੱਕ ਵਾਰੀ ਜ਼ਮੀਨਾਂ ਜਿਹੜੀਆਂ ਵਾਪਸ ਕਰਦਾ ਨਾਲ 10,000 ਰੁਪਇਆ ਵੀ ਦਿੱਤਾ ਗਿਆ, ਜਾਂ ਜਿੰਨਾ ਵੀ ਪੈਸਾ ਸੀ ਮੈਨੂੰ ਯਾਦ ਨਹੀਂ, ਕਿ ਤੁਸੀਂ ਇਹਨੂੰ ਪੱਧਰੀ ਕਰ ਲਓ। ਇਹ ਵੀ ਕੁਛ ਹੋਇਆ ਸ਼ੁਰੂ। ਹੁਣ ਵੀ ਮੈਨੂੰ ਇਹ ਲੱਗਦਾ ਕਿ ਦੇਖੋ ਸਵਾਲ ਬੜੀ ਸਾਫ਼ ਆ, ਇੱਕੋ ਹੀ ਕਾਨੂੰਨ KP ਸਿੰਘ ਜੀ, ਜਦੋਂ ਤੋਂ ਅਮੀਰ ਦਾ ਜਾਂ ਪਾਵਰਫੁੱਲ ਭਾਵੇਂ ਉਹ ਸਰਕਾਰਾਂ ਹੋਣ, ਸੈਂਟਰ ਦੀਆਂ ਸਰਕਾਰਾਂ ਹੋਣ, ਜਾਂ ਅਮੀਰ ਬੰਦੇ ਹੋਵੇ ਜਾਂ ਕਾਰਪੋਰੇਟ ਹੋਵੇ, ਉਦੋਂ ਉਹਦੀ ਕਾਨੂੰਨ ਦੀ ਜਿਹੜੀ ਪਰਿਭਾਸ਼ਾ ਹੋਰ ਤਰ੍ਹਾਂ ਹੋ ਜਾਂਦੀ, ਉਹਦੀ ਇੰਟਰਪ੍ਰੀਟੇਸ਼ਨ, ਉਹਦੇ ਅਰਥ ਹੋਰ ਹੋ ਜਾਂਦੇ ਆ। ਜਦੋਂ ਕੋਈ ਗਰੀਬ ਆ, 23 ਸਾਲ ਬੰਦਾ ਅੰਦਰ ਰਹਿ ਕੇ ਆਇਆ, ਕੱਲ੍ਹ ਇੱਕ ਨਿਊਜ਼ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਸੀ, ਔਰ ਬਾਅਦ ਵਿੱਚ ਉਹਨੂੰ ਬਰੀ ਕਰਤਾ, ਉਹਦੀ ਤਾਂ ਉਮਰ ਤਬਾਹ ਕਰਤੀ। ਉੱਥੇ ਕਾਨੂੰਨ ਹੋਰ ਤਰ੍ਹਾਂ ਹੁੰਦਾ ਕਿ ਜਿਹਨੂੰ ਮਰਜ਼ੀ ਅੰਦਰ ਸੁੱਟ ਦਿਓ, ਗਾਲ ਦਿਓ, ਸਾੜ ਦਿਓ, ਕਿੰਨੇ ਬੰਦੇ ਹੋ। ਇਸ ਕਰਕੇ ਜਦੋਂ ਇਹ ਮੈਂ ਕਿਹੜਾ ਕਮੈਂਟ ਦੇਣਾ ਚਾਹੁੰਦਾ, ਸੁਪਰੀਮ ਕੋਰਟ ਦਾ ਫੈਸਲਾ 10 ਵਾਰੀ ਆ ਜਾਏ, ਪੰਜਾਬ ਨੂੰ ਆਪਣੇ ਹਿੱਤਾਂ ਦੇ ਇੱਥੇ ਡਟਣਾ ਨਾ ਪਊਗਾ। ਕਵੇਰੀ ਦੇ ਕੇਸ ਦੇ ਉੱਤੇ 20 ਵਾਰੀ ਸੁਪਰੀਮ ਕੋਰਟ ਨੇ ਇੰਟਰਵੈਂਸ਼ਨ ਕੀਤੀ ਆਪਣੇ ਫੈਸਲੇ, ਉੱਥੇ ਕਿਸੇ ਨੇ ਪਰਵਾਹ ਨਹੀਂ ਕੀਤੀ, ਔਰ ਉੱਥੇ ਵੀ ਉੱਥੇ ਰਾਇਲਟੀ ਦੇਣ ਦੀ ਜਿਹੜੀ ਆ ਕਰਨਾਟਕਾ ਨੂੰ ਜਿੱਧਰੋਂ ਪੈਣੀ ਜਾਂਦਾ ਉੱਥੇ ਗੱਲਾਂ ਚੱਲਦੀਆਂ, ਉੱਥੇ ਦਿੱਤਾ ਵੀ ਜਾ ਰਿਹਾ। ਮੈਨੂੰ ਇੱਕ ਸਵਾਲ ਜ਼ਰੂਰ ਰੱਖਣਾ ਪੈ ਰਿਹਾ ਹੈਗਾ ਪਾਣੀਆਂ ਦੇ ਮੁੱਦੇ 'ਤੇ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਸੁਪਰੀਮ ਕੋਰਟ ਜਿੰਨੇ ਮਰਜ਼ੀ ਆਰਡਰ ਕਰੀ ਜਾਏ, ਚਾਹੇ ਤੁਸੀਂ ਕਵੇਰੀ ਨਦੀ ਦਾ ਜ਼ਿਕਰ ਕੀਤਾ ਹੈਗਾ, ਸਵਾਲ ਇਹ ਹੈਗਾ, ਤੁਸੀਂ ਕਹਿ ਰਹੇ ਹੋ ਪੰਜਾਬ ਨੂੰ ਆਪਣੇ ਹਿੱਤਾਂ ਲਈ ਡਟਣਾ ਪਵੇਗਾ, ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਲੋਕਾਂ ਦਾ ਖੂਨ ਵਹੂਗਾ। ਮਾਫ਼ ਕਰਨਾ ਪ੍ਰਸਮਜੀਤ ਸਿੰਘ, ਮੈਨੂੰ ਇਸ ਡਿਬੇਟ ਦੇ ਵਿੱਚ ਸਵਾਲ ਲੈ ਕੇ ਆਉਣਾ ਪੈ ਰਿਹਾ, ਪੰਜਾਬ ਹਰਿਆਣਾ ਦੇ ਲੋਕ ਆਪਸ ਲੜਨਗੇ, ਲੀਡਰ ਸਿਆਸੀ ਰੋਟੀਆਂ ਸਿੱਖਣਗੇ, ਕੀ ਇਹਦਾ ਮਤਲਬ? ਇਹ ਤਾਂ ਨਹੀਂ ਪ੍ਰਸਮਜੀਤ ਸਿੰਘ, ਕਿਉਂ ਲੜਨਗੇ? ਹਾਂ, ਕਿਸ ਕਰਕੇ ਲੜਨਗੇ? ਕਿਵੇਂ ਰੋਕਿਆ ਜਾਊਗਾ ਨਾ, ਕਿਵੇਂ ਰੋਕੇ? ਕਿਉਂਕਿ ਲੀਡਰ ਵਾਰ ਵਾਰ, ਜਦੋਂ ਪਿਛਲੀ ਵਾਰ ਵੀ ਗੱਲ ਹੋਈ ਸੀ, ਉਦੋਂ ਹੀ ਵਾਰ ਵਾਰ ਇੱਕੋ ਗੱਲ ਕਹਿੰਦੇ ਪਏ ਸੀ, ਜੋ ਮਰਜ਼ੀ ਕਰਨਾ ਪੈ ਜਾਏ। ਜੋ ਮਰਜ਼ੀ ਕਰਨ ਦਾ ਮਤਲਬ ਕੀ ਆ? ਕਰਨ ਦਿਓ ਜੋ ਕਰਦੇ ਆ। ਬੜੀ ਗੱਲ ਬੜੀ ਸਾਫ਼ ਹੈਗੀ ਆ ਕੇਪੀ ਸਿੰਘ, ਦੁਨੀਆ ਦੇ ਅੰਦਰ ਕੋਈ ਨੈਚੁਰਲ ਜਸਟਿਸ ਦੇ ਨਾਂ ਦੀ ਵੀ ਗੱਲ ਹੈਗੀ ਕਿ ਨਹੀਂ ਹੈਗੀ? ਕਾਨੂੰਨ ਤੇ ਅਸੀਂ ਅੱਜ ਬਣਾਉਂਦੇ, ਕੱਲ੍ਹ ਢਾ ਦਿੰਦੇ ਹਾਂ ਪਾਰਲੀਮੈਂਟ 'ਚ, ਅੱਜ ਜੋ ਮਰਜ਼ੀ ਪਾਸ ਕਰਵਾ ਲਿਓ, ਜਿਹਦੀ ਬਰੂਟ ਮੈਜੋਰਿਟੀ ਆ ਉਹ ਜਿੱਧਰ ਨੂੰ ਮਰਜ਼ੀ ਕਾਨੂੰਨ ਨੂੰ ਲੈ ਜਾਊਗਾ। ਪਰ ਜਿੰਨਾ ਮੇਰਾ ਖਿਆਲ ਹੈ ਕਿ ਜੇ ਯੂਨੈਨੀਮਸਲੀ ਪੰਜਾਬ ਦੀ ਅਸੈਂਬਲੀ ਕੋਈ ਪਾਸ ਕਰਦੀ ਆ, ਤੇ ਉਹ ਸੈਂਟਰ ਨੂੰ ਮੰਨਣਾ ਪਊਗਾ, ਕਰੀ ਜਾਣ ਫੈਸਲਾ। ਮਾਲੀ ਸਾਹਿਬ, ਤੁਸੀਂ ਇਸ ਸਟੇਟਮੈਂਟ ਦਾ ਸਵਾਗਤ ਕਰਦੇ ਹੋ? ਦੇਖੋ ਜੀ, ਬਹੁਤ ਸਿੱਧੀ ਤੇ ਸਾਫ਼ ਗੱਲ ਆ, ਪਾਣੀਆਂ ਦਾ ਮਸਲਾ ਪੰਜਾਬ, ਉਹਦੇ ਬਾਰੇ ਇੱਕ ਮਤ ਆ ਜਿਹੜੀਆਂ ਹੁਣ ਖੇਡਾਂ ਨੇ ਨਾ ਜੀ, ਇਹ ਇਹਨਾਂ ਨੇ ਇਹ ਵੋਟਾਂ ਦੇ ਵਪਾਰੀ ਨੇ। ਅਸਲ ਕੀ ਆ, ਅਮਰਿੰਦਰ ਨੇ ਸਾਰੇ ਸਮਝੌਤੇ ਰੱਦ ਕੀਤੇ ਸਰਬਸੰਮਤੀ ਨਾਲ, ਇਹਦਾ ਮਤਲਬ ਉਸੂਲੀ ਤੌਰ 'ਤੇ ਪੰਜਾਬ ਦੇ ਪਾਣੀਆਂ ਦਾ ਪੰਜਾਬ ਮਾਲਕ ਆ। ਉਹਨੇ ਕਿਹਾ ਸੀ ਧਾਰਾ 5 ਰਹੀ ਹੋਈ ਆ। ਬਾਦਲ ਸਾਹਿਬ ਦੀ ਸਰਕਾਰ ਜਦੋਂ ਬਣੀ, ਅਨੰਦਪੁਰ ਜਾ ਕੇ ਭਾਸ਼ਣ ਦਿੱਤਾ ਵੀ ਸਾਡੀ ਸਰਕਾਰ ਦਾ ਸਭ ਤੋਂ ਪਹਿਲਾ ਕੰਮ ਹੋਊ ਧਾਰਾ 5 ਖਤਮ ਕਰਨਾ, ਤਾਂ ਕਿ ਪੱਕੀ ਮਾਲਕੀ ਹੋਵੇ। 10 ਸਾਲ ਉਹਨੂੰ ਹੱਥ ਨਹੀਂ ਲਾਇਆ। ਫਿਰ ਅਕਾਲੀ ਸਰਕਾਰ ਦੇ ਖਾਤਮੇ ਵੇਲੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਵੀ ਅਸੀਂ ਰਾਇਲਟੀ ਲੈਣੀ ਆ। ਰਾਇਲਟੀ ਤਾਂ ਹੀ ਲਵੋਂਗੇ ਨਾ ਜੀ ਜੇ ਤੁਸੀਂ ਉਹਦੇ ਮਾਲਕ ਹੋ। ਇਹ ਸਾਰੇ ਮੁੱਦਿਆਂ ਨੂੰ ਛੱਡ ਕੇ ਹੁਣ ਆਪਾਂ ਕਹਿੰਦੇ ਜੀ ਸੁਖਬੀਰ ਜੀ ਨੇ ਮਸਲਾ ਉਠਾਤਾ ਜੀ, ਉੱਥੇ ਕੀ ਸੁਖਬੀਰ ਜੀ ਨੇ ਮਸਲਾ ਉਠਾਤਾ ਜੀ? ਜਿਹੜੀਆਂ ਬੁਨਿਆਦੀ ਗੱਲਾਂ ਛੱਡ ਕੇ ਉਹਨਾਂ ਨੇ ਸਿਰਫ ਰਾਜਸਥਾਨ ਤੋਂ ਰਾਇਲਟੀ ਦੀ ਗੱਲ ਕੀਤੀ ਆ, ਹਰਿਆਣੇ ਦਾ ਜ਼ਿਕਰ ਨਹੀਂ ਕੀਤਾ, ਚੰਡੀਗੜ੍ਹ ਤੇ ਮਾਲਕੀ ਦੀ ਹੱਕ ਦੀ ਗੱਲ ਨਹੀਂ ਕੀਤੀ, ਇਕਨੋਮਿਕ ਆਰਥਿਕ ਖੇਤਰ ਤੋਂ ਆ ਸਾਨੂੰ ਮਾਲੀਆ ਦੇਣ ਲੱਗ ਜਾਓ। ਸੋ ਇਸ ਕਰਕੇ ਮਸਲੇ ਨੂੰ ਜਦੋਂ ਤੁਸੀਂ ਉਹਦੇ ਸਹੀ ਪ੍ਰਸੰਗ 'ਚ ਨਹੀਂ ਵਿਚਾਰੋਗੇ ਉਦੋਂ ਹੱਲ ਨਹੀਂ ਹੁੰਦਾ। ਸੁਪਰੀਮ ਕੋਰਟ ਨੂੰ ਤੁਸੀਂ ਪੁੱਠਾ ਕਰਕੇ ਮਸਲਾ ਫੜਾ ਦਿਓ ਜੀ। ਸੁਪਰੀਮ ਕੋਰਟ ਨੇ ਜੋ ਤੁਸੀਂ ਦਿੱਤਾ ਉਹਨੇ ਉਹੀ ਵਿਚਾਰਨਾ ਜੀ। ਤੁਸੀਂ ਸੁਪਰੀਮ ਕੋਰਟ 'ਚ ਜੋ ਰਿੱਟਾ ਪੰਜਾਬ ਦੀ, ਉਹ ਤਾਂ ਗਲ ਗੁੱਠਾ ਦੇ ਕੇ ਦਰਬਾਰਾ ਸਿੰਘ, ਪੰਜਾਬ ਦੀ ਦਲੀਲ ਕਮਜ਼ੋਰ ਸੀ, ਪੰਜਾਬ ਦੀ ਦਲੀਲ ਕਮਜ਼ੋਰ ਸੀ, ਕੋਈ ਕਮਜ਼ੋਰ ਨਹੀਂ ਸੀ ਜੀ। ਦਰਬਾਰਾ ਸਿੰਘ ਸੀ ਜਦੋਂ ਪੰਜਾਬ ਦੀ ਰਿੱਟ ਸੀ ਜਿਹੜੀ ਅਸਲੀ, ਉਹਦਾ ਗਲ ਗੁੱਠਾ ਦੇ ਕੇ ਵਾਪਸ ਕਰਾਈ ਜਾਂ ਨਹੀਂ ਕਰਾਈ? ਹੁਣ ਤੁਸੀਂ ਰੈਫਰੈਂਸ ਭੇਜਿਆ ਇੱਕ ਸੁਪਰੀਮ ਕੋਰਟ ਨੂੰ, ਉਹ ਇਸ ਕਰਕੇ ਭੇਜਿਆ ਵੀ ਜਿਹੜਾ ਪੰਜਾਬ ਨਾਲ ਧੱਕਾ ਹੋਇਆ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਤੇ ਜਿਹੜਾ ਲੋਕ ਸਭਾ ਨੇ ਇਹਦੇ ਵਿੱਚ ਸੋਧ ਪਾਸ ਕੀਤੀ ਆ, ਉਹਦੇ ਆਧਾਰ 'ਤੇ ਕਹਿੰਦਾ ਕੀ ਇਹ ਇਹਦੇ ਅਨੁਸਾਰ ਸਹੀ ਹੈ ਜਾਂ ਨਹੀਂ। ਜਿਹਦੇ ਅਨੁਸਾਰ ਆ ਉਹੀ ਗਲਤ ਆ ਜੀ ਸੁਪਰੀਮ ਕੋਰਟ ਨੇ ਤਾਂ। ਦੂਜੀ ਗੱਲ, ਮੈਂ ਸਹਿਮਤ ਹਾਂ, ਹਰਿਆਣੇ ਵਾਲਿਆਂ ਦਾ ਪੰਜਾਬ 'ਚ ਆ ਕੇ ਕੋਈ ਮਤਲਬ ਨਹੀਂ, ਆਪਦੇ ਹਰਿਆਣੇ 'ਚ ਅੰਦੋਲਨ ਕਰ ਲੈਣਗੇ। ਪੰਜਾਬ ਦੇ ਲੋਕ SYL ਬਣ ਨਹੀਂ ਦੇਣਗੇ। ਮਾਲੀ ਸਾਹਿਬ ਹਰਿਆਣੇ ਵਿੱਚ ਚੋਣਾਂ ਆ, ਮੈਂ ਕਿਹਾ ਹਰਿਆਣੇ ਵਿੱਚ ਚੋਣਾਂ ਆ, ਨਾ ਹਰਿਆਣੇ ਆ ਕੇ ਰਾਜਪੁਰੇ ਲੜਨਗੇ ਸਾਡੇ ਨਾਲ, ਚੋਣਾਂ ਨੇ ਉੱਥੇ ਬੰਦ ਕਰ ਲੈਣਗੇ ਹਰਿਆਣਾ। ਹਰਿਆਣੇ ਵਾਲੇ ਆਪਦੇ ਹੱਕਾਂ ਖਾਤਰ ਲੜਨ, ਠੀਕ ਗਲਤ ਉਹਨਾਂ ਦਾ ਸਟੈਂਡ ਮੈਂ ਨਹੀਂ ਬੋਲਦਾ, ਪਰ ਸੁਪਰੀਮ ਕੋਰਟ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, SYL ਨਾ ਬਾਈ ਜੀ ਕਿਸੇ ਨੇ ਬਣਾਉਣੀ ਆ, ਨਾ ਇਹ ਮੁੱਦਾ ਸਾਰਿਆਂ ਦਾ ਰਲਿਆ ਹੋਇਆ ਮੁੱਦਾ ਵੀ ਜਿਹੜੀ ਅਸਲ ਪਾਣੀ ਤੇ ਪਣ ਬਿਜਲੀ ਤੇ ਡਾਕਾ, ਉਹ ਤੋਂ ਧਿਆਨ ਹਟਾ ਕੇ ਇੱਕ ਅੱਕਾਂ 'ਚ ਡੰਡੇ ਮਾਰੀ ਜਾਓ, ਪਾਣੀ ਹੋਵੇ ਨਾ ਹੋਵੇ ਜੀ SYL ਬਣਾਓ, ਅਸੀਂ ਇੱਕ ਬੂੰਦ ਨਹੀਂ ਜਾਣ ਦਿਆਂਗੇ ਜੀ। ਇਹ ਸਿਰ ਜੇ ਇਹ ਬਣ ਵੀ ਜਾਵੇ ਨਾ ਜੀ, ਇਹ ਚੱਲਣੀ ਨਹੀਂ, ਜਿਹੜੀ ਬਣੀ ਹੋਈ ਆ ਉਹ ਚੱਲਣੀ ਹੋਣੀ 20 ਸਾਲ ਤੋਂ ਜ਼ੋਰ ਲਾ। ਸੋ ਇਸ ਕਰਕੇ ਅਕਾਲੀ ਦਲ, ਬਾਦਲ, ਕੈਪਟਨ ਅਮਰਿੰਦਰ, ਮੋਦੀ, ਇਹ ਸਾਰੇ ਪਾਸ ਦੇ ਕੇ ਖੇਡਦੇ ਨੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਅਸਲ ਮੁੱਦੇ ਤੋਂ
ਆਪਣੇ ਗਲ ਤੋਂ ਜੰਜਾਲ ਲਾ ਕੇ ਕੋਈ ਤਿੰਨੇ ਤਿੰਨੇ ਪਾਰਟੀਆਂ ਮਿਲੀਆਂ ਹੋਈਆਂ ਤੁਸੀਂ ਇਹ ਕਹਿੰਦੇ ਹੋ ਬਿਲਕੁਲ ਬਿਲਕੁਲ ਮਿਲੀਆਂ ਹੋਈਆਂ ਨੇ ਇਹਨਾਂ ਨੂੰ ਸਭ ਨੂੰ ਪਤਾ ਵੀ ਇਹ ਹੋਣਾ ਨਹੀਂ ਇਹ ਇਹ ਤੇ ਮੇਰੀ ਗੱਲ ਸੁਣੋਗੀ ਜੇ ਇਹ ਸੀਰੀਅਸ ਹੋਣ ਇਹ ਪੰਜਾਬ ਵਿਧਾਨ ਸਭਾ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਉਹਨਾਂ ਨੂੰ ਪ੍ਰਸਿਊ ਕਿਉਂ ਨਹੀਂ ਕਰਦੇ ਐਸ ਬੀ ਵਾਲੀ ਤੇ ਗੁੱਲੀ ਡੰਡਾ ਕਿਉਂ ਖੇਡਦੇ ਨੇ ਖੇਡੇ ਜਾਣਦੇ ਇਹਨਾਂ ਨੂੰ ਮੈਂ ਸੁਪਰੀਮ ਕੋਰਟ ਨਹੀਂ ਉਹਦਾ ਲਾਗੂ ਤੁਸੀਂ ਕਹਿੰਦੇ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਸੀ ਜੀ ਕੋਈ ਏਜੰਸੀ ਬਣਾਉਣ ਨੂੰ ਤਿਆਰ ਆ ਇਹ ਕਹਿੰਦੇ ਸੀ ਬਾਰਡਰ ਰੋਡ ਵਾਲੀ ਉਹ ਬਣਾਊਗੀ ਉਹ ਕਹਿੰਦੇ ਸਾਡੇ ਬੱਸ ਦੀ ਗੱਲ ਨਹੀਂ ਕਿਸੇ ਨੇ ਐਸ ਬੀ ਐਲ ਬਣਾਉਣੀ ਨਹੀਂ ਕਿਸੇ ਦੀ ਜ਼ਰੂਰਤ ਨਹੀਂ ਹੈ ਇੱਥੇ ਕੋਈ ਖੂਨ ਡੁੱਲਣ ਦੀ ਲੋੜ ਨਹੀਂ ਕੋਈ ਮਰਨ ਦੀ ਲੋੜ ਨਹੀਂ ਇਹ ਇਸੇ ਤਰ੍ਹਾਂ ਚੱਲਣਾ ਅਸਲ ਲੁੱਟ ਨੂੰ ਜਾਰੀ ਰੱਖਣ ਖਾਤਰ ਅਤੇ ਪਾਣੀਆਂ ਦਾ ਮਸਲਾ ਜਿਹੜਾ ਉਹ ਰਾਜਾਂ ਤੋਂ ਖੋ ਕੇ ਕੇਂਦਰ ਕੋਲ ਲਿਆਉਣ ਖਾਤਰ ਅਗਲੀ ਗੱਲ ਮੈਂ ਤੁਹਾਨੂੰ ਸੋਰੀ ਟਾਈਮ ਵੱਧਦਾ ਦੱਸਦਾ ਇਹ ਨਵੀਂ ਗੱਲ ਕੀ ਆ ਨਾ ਜੀ ਕਾਨੂੰਨ ਦੇ ਮੁਤਾਬਕ ਇਹ ਆ ਵੀ ਜਿਹੜਾ ਪਹਿਲਾਂ ਪਾਣੀਆਂ ਵਾਲੇ ਕੋਈ ਰੌਲਾ ਪੈਂਦਾ ਇੱਕ ਰਾਜ ਰੌਲਾ ਪਾਉਂਦਾ ਉਹ ਕੇਂਦਰ ਕੋਲ ਜਾਂਦਾ ਉਹ ਤਾਂ ਇੱਕ ਕਮਿਸ਼ਨ ਬਣਦਾ ਹੁਣ ਇਹਨਾਂ ਨਵਾਂ ਲਿਆ ਰਹੇ ਨੇ ਕਾਨੂੰਨ ਸਥਾਈ ਵਾਟਰ ਕਮਿਸ਼ਨ ਬਣੂਗਾ ਉਹਦੇ ਵਿੱਚ ਕੀ ਆ ਜੀ ਉਦੋਂ ਤੱਕ ਇਹਨਾਂ ਨੇ ਉਹ ਟ੍ਰਿਬਿਊਨਲ ਬਣਾ ਕੇ ਇਹ ਮਸਲਾ ਉਹਦੇ ਖਾਤੇ 'ਚ ਪਾ ਦੇਣਾ ਸੁਪਰੀਮ ਕੋਰਟ ਆ ਜਿਹੜਾ ਟਿਕ ਜਾਣਾ ਮਨਜੀਤ ਸਿੰਘ ਦੀ ਸਹੀ ਗੱਲ ਆ ਜ਼ੋਰ ਲਾ ਲਿਆ ਸੁਪਰੀਮ ਕੋਰਟ ਨੇ ਐਂ ਕਰੋ ਸਾਰੀ ਵਿਧਾਨ ਸਭਾ ਖੜ ਗਈ ਵੀ ਨਹੀਂ ਕਰਦੇ ਉਹ ਕਹਿੰਦੇ ਐਂ ਕਰੋ ਕਹਿੰਦੇ ਨਹੀਂ ਕਰਦੇ ਦੇਖੋ ਗੱਲ ਇਹ ਆ ਨਾ ਕੋਈ ਪਾਸ ਦੇ ਕੇ ਜਿਵੇਂ ਮਨਜੀਤ ਸਿੰਘ ਹੋਣਾਂ ਨੇ ਚਾਪਲੂਸੀ ਜੇ ਉਹ ਅੱਜ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਜੇ ਪੰਜਾਬ ਦੇ ਪਾਣੀਆਂ ਦੀ ਖਾਤਰ ਬਾਬਾ ਜੀ ਬੜਾ ਸਿੱਧਾ ਸਵਾਲ ਆ ਗਿਆ ਬਾਬਾ ਜੀ ਮਾਫ ਕਰਨਾ ਬਾਬਾ ਜੀ ਮਾਫ ਕਰਨਾ ਬੜਾ ਸਿੱਧਾ ਸਵਾਲ ਆ ਗਿਆ ਪੰਜਾਬ ਨੂੰ ਪਾਣੀ ਦੀ ਲੋੜ ਹੈਗੀ ਹੈ ਪੰਜਾਬ ਵਿੱਚ ਸੰਕਟ ਹੈ ਸਾਡੇ 138 ਬਲਾਕ ਜਿਹੜੇ ਡਾਰਕ ਜ਼ੋਨ ਵਿੱਚ ਹੈ ਜਿਹੜੇ ਉਹਨਾਂ ਦੀ ਰਿਪੋਰਟ ਆ ਚੁੱਕੀ ਹੈ ਵੀ ਜਿਹੜੇ ਸ਼ਹਿਰ ਦੱਸੇ ਗਏ ਉਹਨਾਂ ਵਿੱਚੋਂ ਸਾਡੇ ਕਿੰਨੇ ਹੈਗੇ ਆ ਸਵਾਲ ਬਹੁਤ ਸਾਰੇ ਬਾਬਾ ਜੀ ਅਸੀਂ ਤਾਂ ਆਪਦਾ ਰੋਣਾ ਰੋਈਏ ਨਾ ਜਾ ਕੇ ਅਸੀਂ ਸਰਬ ਪਾਰਟੀ ਮੀਟਿੰਗ ਦੀ ਗੱਲ ਕਰਦੇ ਪਏ ਉੱਥੇ ਦੇਖੋ ਗੱਲ ਅਕਾਲੀ ਦਲ ਵਾਲੇ ਗੱਲ ਕਰਦੇ ਨੇ ਇਹਨਾਂ ਦਾ ਅੱਜ ਤੋਂ 40 ਸਾਲ ਪਹਿਲਾਂ ਚੰਡੀਗੜ੍ਹ ਪੰਜਾਬ ਦਾ ਪੰਜਾਬੀ ਬੋਲਦੇ ਇਲਾਕੇ ਅਤੇ ਪਾਣੀਆਂ ਦੀ ਗੱਲ ਇਹਨਾਂ ਦੇ ਪੱਕੇ ਹੀ ਮੁੱਦੇ ਨੇ ਇਹ ਜਿਹੜੇ 3-4 ਚੋਣਾਂ ਵੇਲੇ ਗੱਲ ਕਰਦੇ ਨੇ ਜਾਂ ਜਦੋਂ ਇਹਨਾਂ ਦੇ ਚੋਣਾਂ ਵੇਲੇ ਤਾਂ ਕੀਤੀ ਨਹੀਂ ਇਹਨਾਂ ਨੇ ਐਤਕੀ ਗੱਲ ਬਾਬਾ ਜੀ ਤੁਸੀਂ ਤਾਂ ਉਹਨਾਂ ਨੂੰ ਸਪੋਰਟ ਕਰੀ ਜਾਂਦੇ ਚੋਣਾਂ ਵੇਲੇ ਤਾਂ ਉਹਨਾਂ ਨੇ ਗੱਲ ਹੀ ਨਹੀਂ ਕੀਤੀ ਐਤਕੀ ਨਾ ਚੋਣ ਮੈਨੀਫੈਸਟੋ ਜਾਰੀ ਕੀਤਾ ਨਾ ਇਹਨਾਂ ਮੁੱਦਿਆਂ ਜ਼ਿਕਰ ਤੱਕ ਕੀਤਾ ਉਹਨਾਂ ਐਤਕੀ ਲੋਕ ਇਹਨਾਂ ਨੂੰ ਲੋੜ ਹੀ ਨਹੀਂ ਪਈ ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਕੀ ਹੋਣ ਵਾਲਾ ਮਾਨ ਸਾਹਿਬ ਦੇ ਕੇ ਖੇਡਦੇ ਪਏ ਤੁਸੀਂ ਮਾਨ ਸਾਹਿਬ ਨਹੀਂ ਦੇਖੋ ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਹਰਿਆਣਾ ਦਾ ਸਵਾਲ ਆ ਮੈਂ ਸਾਫ਼ ਲਫ਼ਜ਼ਾਂ 'ਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿੰਨੀ ਕੁ ਸਪੀਡ ਨਾਲ ਔਰ ਜਿਸ ਤਰੀਕੇ ਨਾਲ ਇਸ ਮੈਟਰ ਨੂੰ ਲੀਗਲੀ ਟੈਕਨੀਕਲੀ ਪਰਸਿਊ ਕਰਕੇ ਚਾਹੇ ਉਹ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦੀ ਗੱਲ ਹੋਵੇ ਚਾਹੇ ਉਹ ਕੋਰਟ ਦੀ ਜਜਮੈਂਟ ਲੈ ਕੇ ਆਉਣ ਦੀ ਗੱਲ ਹੋਵੇ ਜਾਂ ਜਿਹੜਾ ਪੰਜਾਬ ਸਰਕਾਰ ਵੱਲੋਂ ਨਿਰਸਤਤਾ ਦਾ ਐਕਟ ਪਾਸ ਹੋਇਆ ਜਾਂ ਹੁਣ ਜਿਹੜਾ ਉਹ ਐਗਜ਼ੀਕਿਊਸ਼ਨ ਦੇ ਲਈ ਅਸੀਂ ਅਪੀਲ ਪਾਈ ਆ ਇਹਨੂੰ ਬਹੁਤ ਸਟਰੋਂਗਲੀ ਅਸੀਂ ਪਰਸਿਊ ਕਰ ਰਹੇ ਆ ਮਾਨ ਸਾਹਿਬ ਤੁਸੀਂ ਰੈਲਟੀ ਲੈ ਰਹੇ ਹੋ ਦਿੱਲੀ ਤੋਂ ਰੈਲਟੀ ਲੈ ਰਹੇ ਹੋ ਪਾਣੀਆਂ ਦੀ ਨਹੀਂ ਦੇਖੋ ਮੇਰੀ ਗੱਲ ਸੁਣੋ ਦਿੱਲੀ ਤੋਂ ਰੈਲਟੀ ਲੈ ਰਹੇ ਹੋ ਮਾਨ ਸਾਹਿਬ ਸੁਣੋ ਰਿਸਪੈਕਟ ਮੇਰਾ ਸਵਾਲ ਬੜਾ ਸਿੰਪਲ ਹੁੰਦਾ ਮਾਨ ਸਾਹਿਬ ਮੈਂ ਸਵਾਲ ਔਖਾ ਨਹੀਂ ਪੁੱਛਦਾ ਮੇਰੇ ਸਵਾਲ ਬੜੇ ਸਿੰਪਲ ਹੁੰਦੇ ਆ ਰੈਲਟੀ ਤੁਸੀਂ ਦਿੱਲੀ ਤੋਂ ਲੈ ਰਹੇ ਹੋ ਇਰਰਿਸਪੈਕਟਿਵ ਦਿੱਲੀ ਤੋਂ ਰੈਲਟੀ ਲੈ ਰਹੇ ਕਿ ਨਹੀਂ ਲੈ ਰਹੇ ਯੈਸ অর ਨੋ ਪਾਣੀ ਦਾ ਮਾਲਕਾਨ ਹੱਕ ਕਿਦਾ ਜਿਹੜਾ ਦਿੱਲੀ ਨੂੰ ਪਾਣੀ ਜਾ ਰਿਹਾ ਹਰਿਆਣੇ ਤੋਂ ਉਹਦੇ ਮਾਲਕਾਂ ਦਾ ਹੱਕ ਕਿਦਾ ਜਿਹੜਾ ਹਰਿਆਣੇ ਨੂੰ ਪਾਣੀ ਪੰਜਾਬ ਤੋਂ ਜਾ ਰਿਹਾ ਉਹਦਾ ਮਾਲਕਾਂ ਦਾ ਹੱਕ ਕਿਦਾ ਪੰਜਾਬ ਦਾ ਨਹੀਂ ਹੈ ਪੰਜਾਬ ਦਾ ਨਹੀਂ ਹੈ ਹਿਮਾਚਲ ਦਾ ਹੈ ਹਿਮਾਚਲ ਦਾ ਹੈ ਹਿਮਾਚਲ ਦਾ ਹੈ ਹਿਮਾਚਲ ਨੂੰ ਕਿੰਨੀ ਰੈਲਟੀ ਲੈਣੀ ਚਾਹੀਦੀ ਹੈ ਪੰਜਾਬ ਤੋਂ ਲੈਣੀ ਚਾਹੀਦੀ ਹੈ ਉਹ ਸਵਾਲ ਦੇ ਮਾਨ ਸਾਹਿਬ ਮਾਨ ਸਾਹਿਬ ਸਵਾਲ ਦੇ ਕੇਪੀ ਦੈਟ ਇਜ਼ ਬਿਟਵੀਨ ਪੰਜਾਬ ਐਂਡ ਹਿਮਾਚਲ ਨਹੀਂ ਨਹੀਂ ਤੁਸੀਂ ਸੁਣਾ ਹੁਣ ਕਿਉਂ ਸਵਾਲ ਨਹੀਂ ਦੇ ਰਹੇ ਤੁਸੀਂ ਜੇ ਦਿੱਲੀ ਹਰਿਆਣਾ ਸਵਾਲ ਕਰ ਤੋ ਕਿਤਾ ਤੁਸੀਂ ਮਾਨ ਸਾਹਿਬ ਜਵਾਬ ਨਹੀਂ ਦੇ ਰਹੇ ਇਰਰਿਸਪੈਕਟਿਵ ਇਸ ਸਵਾਲ ਦਾ ਕੋਈ ਮਤਲਬ ਨਹੀਂ ਨਹੀਂ ਬਿਲਕੁਲ ਇਸ ਸਵਾਲ ਦਾ ਕੋਈ ਮਤਲਬ ਨਹੀਂ ਤੁਸੀਂ ਦੱਸੋ ਕਿਵੇਂ ਲੈ ਰਹੇ ਹੋ ਸਤਿੰਦਰ ਸਿੰਘ ਹਰਿਆਣਾ ਦਿੱਲੀ ਤੋਂ ਰੈਡੀ ਲੈ ਰਿਹਾ ਲੈ ਰਿਹਾ ਤੁਹਾਨੂੰ ਪਤਾ ਪੰਜਾਬ ਹਰਿਆਣਾ ਮਾਲਕ ਹੈ ਉਸ ਪਾਣੀ ਦਾ ਗਿਲ ਸਾਹਿਬ ਤੁਹਾਨੂੰ ਪਤਾ ਪੰਜਾਬ ਤੋਂ ਲੈ ਕੇ ਹੋਣਾ ਕਿ ਇਸ ਰਿਹਾ ਤੁਹਾਨੂੰ ਪਤਾ ਹੈ ਸਾ ਨੋ ਗਿਲ ਸਾਹਿਬ ਜਵਾਬ ਦੇ ਰਹੇ ਕਿ ਜਵਾਬ ਨਹੀਂ ਦੇਣਾ ਤੁਸੀਂ ਦੇਣਾ ਮੈਂ ਇੱਕ ਮਿੰਟ ਗਿਲ ਸਾਹਿਬ ਲੈਟ ਮੀ ਇੱਕ ਮਿੰਟ ਪਲੀਜ਼ ਇੱਕ ਮਾਨ ਸਾਹਿਬ ਇੱਕ ਮਿੰਟ ਪਲੀਜ਼ ਮਾਨ ਸਾਹਿਬ ਇੱਕ ਮਿੰਟ ਰੁਕੋ ਇਹ ਮਾਲੀ ਸਾਹਿਬ ਨੇ ਜਿਹੜੀ ਗੱਲ ਕੀਤੀ ਪਾਸ ਦੇ ਖੇਡਦੇ ਪਿਓ ਯਾਰ ਮਾਲੀ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਸਿੰਦਰ ਸਿੰਘ ਜਵਾਬ ਦਿਓ ਮਾਲੀ ਸਾਹਿਬ ਦੀ ਗੱਲ ਕੀਤੀ ਹੈ ਇੱਕ ਮਿੰਟ ਪਲੀਜ਼ ਮਾਨ ਸਾਹਿਬ ਮੈਂ ਆਉਂਗਾ ਤੁਹਾਡੇ ਕੋਲ ਆਉਂਗਾ ਪਲੀਜ਼ ਮਾਲੀ ਸਾਹਿਬ ਨੇ ਜਿਹੜੀ ਗੱਲ ਕਹੀ ਆ ਨਾ ਇਹਨਾਂ ਨੂੰ ਮੈਂ ਇੱਕੋ ਗੱਲ ਕਹਿ ਦਿੰਦਾ ਵੀ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਆ ਦੇ ਰਨ ਦ ਨੇਸ਼ਨ ਜਿਹੜੇ ਯੂਨੀਅਨਿਸ ਜਾਂ ਐਕਸਪਰਟਸ ਹੁੰਦੇ ਆ ਇਹਨਾਂ ਸਵਾਲ ਬੜਾ ਸਿੰਪਲ ਆ ਤੁਸੀਂ ਮਾਲੀ ਸਾਹਿਬ ਨੂੰ ਕਿਉਂ ਜਵਾਬ ਦਿੱਤਾ ਮੈਂ ਸਵਾਲ ਬੜਾ ਸਿੰਪਲ ਕੀਤਾ ਮੈਂ ਇਹਨਾਂ ਦੀ ਗੱਲ ਦਾ ਜਵਾਬ ਦਿੱਤਾ ਹਰਿਆਣਾ ਦਿੱਲੀ ਤੋਂ ਰੈਲਟੀ ਲੈ ਰਿਹਾ ਕਿ ਨਹੀਂ ਲੈ ਰਿਹਾ ਬਿਲਕੁਲ ਲੈ ਪਤਾ ਜੀ ਸਭ ਤੇ ਤੁਸੀਂ ਕੀ ਕਰ ਲਿਆ ਪੰਜਾਬ ਲਈ ਤੁਸੀਂ ਕੀ ਕਰ ਲਿਆ ਤੁਸੀਂ ਮਤੇ ਪਾਇਆ ਉਦੋਂ ਉਹਨਾਂ ਦਾ ਕੀ ਕੀਤਾ ਤੁਸੀਂ ਜਿਹੜੀ ਕੀ ਕੀਤਾ ਗਿਲ ਸਾਹਿਬ ਦੋ ਡਿਫਰੈਂਟ ਐਸਪੈਕਟ ਆ ਇਹ ਰਾਇਲਟੀ ਲੈ ਰਹੇ ਆ ਰਾਜਸਥਾਨ ਨੂੰ ਜਿਹੜੀ ਜਾਂਦਾ ਪਾਣੀ ਅਸੀਂ ਉਹੀ ਗੱਲ ਰੱਖ ਰਹੇ ਵੀ ਸਾਨੂੰ ਉਹਦੀ ਰਾਇਲਟੀ ਦਿੱਤੀ ਜਾਏ
SYL ਇਹ ਆਪਣਾ ਸ਼ੇਅਰ ਮੰਗ ਰਿਹਾ ਉਹਦੇ ਲਈ ਅਸੀਂ ਕਹਿਤਾ ਸਾਡਾ ਇਹਦਾ ਮਤਲਬ ਤੁਹਾਡੀ ਕੇਂਦਰ ਸੁਣਦਾ ਨਹੀਂ ਕੇਂਦਰ ਸੁਣਦਾ ਨਹੀਂ ਤੁਹਾਡਾ ਨਹੀਂ ਸੁਣ ਰਿਹਾ ਫਿਲਹਾਲ ਨਹੀਂ ਸੁਣਦੇ ਭਾਈ ਵਾਲ ਨਹੀਂ ਸੁਣ ਰਿਹਾ ਹਲੇ ਨਹੀਂ ਸੁਣ ਰਿਹਾ ਨਹੀਂ ਸੁਣ ਰਿਹਾ ਨਹੀਂ ਸੁਣ ਰਿਹਾ ਬਹੁਤ ਇਮਾਨਦਾਰ ਨਾਲ ਤੁਸੀਂ ਬਿਲਕੁਲ ਨਹੀਂ ਸੁਣ ਰਿਹਾ ਬਹੁਤ ਮੈਂ ਆ ਰਿਹਾ ਮਾਨ ਸਾਹਿਬ ਆ ਰਿਹਾ ਇੱਕ ਛੋਟਾ ਬ੍ਰੇਕ ਲਵਾਂਗੇ ਸੁਣਨ ਦੇ ਹੱਲ ਨਿਕਲਣਾ ਹੁੰਦੇ ਇੱਕ ਸਵਾਲ ਇਸ ਬਹਿਸ ਦੇ ਵਿੱਚ ਉੱਠਿਆ ਹੈ ਕਿ ਪਾਸ ਦੇ ਕੇ ਖੇਡਿਆ ਜਾ ਰਿਹਾ ਹੈਗਾ ਪਰ ਇੱਥੇ ਪਾਸ ਦੇ ਕੇ ਨਹੀਂ ਖੇਡਿਆ ਜਾਊਗਾ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਤਿੱਖੇ ਸਵਾਲ ਹੋਣਗੇ ਜ਼ਰੂਰ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਸਵਾਲ ਇਹ ਪੁੱਛਿਆ ਜਾ ਰਿਹਾ ਪਾਣੀਆਂ ਦੇ ਮੁੱਦੇ 'ਤੇ ਸਰਬ ਪਾਰਟੀ ਮੀਟਿੰਗ ਦੀ ਮੰਗ ਕਰਕੇ ਕੇਂਦਰ ਤੋਂ ਕਿਹੜਾ ਹਾਲ ਚਾਹੁੰਦੇ ਨੇ ਕੈਪਟਨ ਮੈਂ ਆ ਰਿਹਾ ਮਾਨ ਸਾਹਿਬ ਇੱਕ ਮਿੰਟ ਸਿਰਫ ਮੈਂ ਬਾਬਾ ਜੀ ਤੋਂ ਇੱਕ ਸਵਾਲ ਲਗਵਾ ਲੈਂਦਾ ਬਾਬਾ ਜੀ ਰਾਜਸਥਾਨ ਦੇ ਵਿੱਚ ਸਰਕਾਰ ਕਹਿੰਦੀ ਹੈ ਰਾਜਸਥਾਨ ਕਾਂਗਰਸ ਦੀ ਕਾਂਗਰਸ ਸਰਕਾਰ ਹੈ ਬਾਬਾ ਜੀ ਰਾਜਸਥਾਨ ਤੋਂ ਰਾਇਲਟੀ ਦੀ ਮੰਗ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕੀਤੀ ਹੈ ਜੇ ਕੀਤੀ ਹੈ ਤਾਂ ਗੱਲ ਕਿੱਥੋਂ ਤੱਕ ਅੱਗੇ ਤੁਰੀ ਜੋ ਬਿੱਲ ਬਣਾ ਕੇ ਭੇਜੇ ਹੈਗੇ ਆ ਤਾਂ ਮੰਗ ਕਿਉਂ ਨਹੀਂ ਮੰਨੇਗੀ ਇਸ ਸਵਾਲ ਦਾ ਜਵਾਬ ਕਾਂਗਰਸ ਕੋਲ ਹੈ ਜਾਂ ਨਹੀਂ ਇਹ ਤਾਂ ਗੱਲ ਹੈ ਵੀ ਜੋ ਸਰਕਾਰ ਦੇ ਲੈਵਲ 'ਤੇ ਹੈ ਜੋ ਹੋ ਰਿਹਾ ਜਦ ਕੈਪਟਨ ਸਾਹਿਬ ਨੇ ਮੰਗ ਕੀਤੀ ਹੈ ਅਤੇ ਫਿਰ ਗੱਲ ਖਤਮ ਹੈ ਫਿਰ ਹੋ ਰਿਹਾ ਜੋ ਵੀ ਪ੍ਰੋਸੈਸ ਦੇ ਵਿੱਚ ਹੈ ਰਾਜਸਥਾਨ ਸਰਕਾਰ ਤੁਹਾਨੂੰ ਸਿੱਧਾ ਇਹ ਹੱਲ ਕੱਢ ਦੇਵੇਗੀ ਜਾਂ ਵਾਇਆ ਕੇਂਦਰ ਤੁਹਾਨੂੰ ਜਾਣਾ ਪਵੇਗਾ ਕਿਉਂਕਿ ਮੈਂ ਇਸ ਮੁੱਦੇ ਨੂੰ ਸਮਝਣਾ ਚਾਹੁੰਦਾ ਮੈਨੂੰ ਇਸ ਮੁੱਦੇ 'ਚ ਸਮਝ ਨਹੀਂ ਹੈਗੀ ਇਸ ਕਰਕੇ ਸਵਾਲ ਬੜਾ ਸਧਾਰਨ ਮੈਂ ਪੁੱਛ ਰਿਹਾ ਮੈਨੂੰ ਵੀ ਸਮਝਾ ਦਿਉ ਸਾਡੇ ਦਰਸ਼ਕ ਵੀ ਸਮਝ ਜਾਣਗੇ ਮੈਂ ਸਮਝਦਾ ਜੋ ਪੰਜਾਬ ਦੀ ਸਰਕਾਰ ਰਾਜਸਥਾਨ ਤੋਂ ਮੰਗ ਰਹੀ ਹੈ ਜੋ ਉਹਦਾ ਪ੍ਰੋਸੈਸ ਆ ਉਹਦੇ ਮੁਤਾਬਕ ਉਹਨਾਂ ਦਾ ਫਰਜ਼ ਕੋਈ ਵਿਸ਼ੇਸ਼ ਇਜਲਾਸ ਸੱਦਿਆ ਜਾ ਸਕਦਾ ਇਸ ਮੁੱਦੇ ਤੇ ਇਹ ਗਵਰਨਮੈਂਟ ਨੇ ਦੇਖਣਾ ਕੈਪਟਨ ਗਵਰਨਮੈਂਟ ਨੇ ਦੇਖਣਾ ਗਵਰਨਮੈਂਟ ਉੱਥੇ ਜਾ ਕੇ ਸਲਾਹ ਦੇ ਰਹੀ ਹੈ ਬਾਬਾ ਜੀ ਗਵਰਨਮੈਂਟ ਉੱਥੇ ਜਾ ਕੇ ਸਲਾਹ ਦੇ ਰਹੀ ਹੈ ਘਰੇ ਅਸੀਂ ਵਿਸ਼ੇਸ਼ ਇਜਲਾਸ ਦੀ ਮੰਗ ਕਰਦੇ ਆ ਉਸ ਮੁੱਦੇ ਤੇ ਕਾਂਗਰਸ ਭੱਜ ਕਿਉਂ ਰਹੀ ਹੈ ਨਹੀਂ ਲੋੜ ਕੀ ਹੈ ਸੱਦਣ ਦੀ ਜਦ ਪਾਸ ਹੋਇਆ ਹੋਇਆ ਅਸੀਂ ਉਹਨਾਂ ਤੋਂ ਮੰਗ ਕਰ ਰਹੇ ਹਾਂ ਉਹ ਹੋਏਗਾ ਆਉਣ ਵਾਲੇ ਸਮੇਂ ਚ ਹਾਂਜੀ ਮਾਨ ਸਾਹਿਬ ਆਪਣੀ ਗੱਲ ਪੂਰੀ ਕਰ ਲਓ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਗੱਲ ਇਹ ਆ ਕਿ ਜਿਹੜੀ ਆਪਾਂ ਗੱਲ ਕਰਦੇ ਹਾਂ ਫੈਡਰਲ ਸਟਰਕਚਰ ਦੀ ਔਰ ਕਹਿੰਦੇ ਕਿ ਫੈਡਰਲ ਸਟਰਕਚਰ ਨੂੰ ਡਾਈਲੂਟ ਕੀਤਾ ਜਾ ਰਿਹਾ ਫੈਡਰਲ ਸਟਰਕਚਰ ਨੂੰ ਠੀਕ ਕਹਿ ਰਹੇ ਡਾਈਲੂਟ ਕੀਤਾ ਜਾ ਰਿਹਾ ਉਹ ਕੀਤਾ ਜਾ ਰਿਹਾ ਬਾਰ ਬਾਰ ਕਾਂਗਰਸ ਪਾਰਟੀ ਦੀ ਸਰਕਾਰਾਂ ਵੱਲੋਂ ਜਾਂ ਪੰਜਾਬ ਦੇ ਅੰਦਰ ਰਹਿਣ ਵਾਲੀ ਚਾਹੇ ਅਕਾਲੀ ਦਲ ਦੀ ਹੋ ਚਾਹੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਹੋ ਫੈਡਰਲ ਸਟਰਕਚਰ ਜਦੋਂ ਸੁਪਰੀਮ ਕੋਰਟ ਕਨਸਟੀਟਿਊਸ਼ਨ ਦੇ ਤਹਿਤ ਚੱਲਦਾ ਫੈਡਰਲ ਸਟਰਕਚਰ ਸੁਪਰੀਮ ਕੋਰਟ ਇਜ਼ ਦੀ ਕਸਟੋਡੀਅਨ ਆਫ ਦੀ ਕੈਪੀਟਲ ਸਟਰਕਚਰ ਆਫ ਦੀ ਕਨਸਟੀਟਿਊਸ਼ਨ ਟੂ ਇੰਪਲੀਮੈਂਟ ਕਨਸਟੀਟਿਊਸ਼ਨ ਇਨ ਦੀ ਲੈਟਰ ਐਂਡ ਸਪਿਰਿਟ ਮੈਂ ਇਹ ਸਮਝਦਾ ਹਾਂ ਕਿ ਵੀ ਜਦੋਂ ਸੁਪਰੀਮ ਕੋਰਟ ਨੇ ਇੱਕ ਆਰਡਰ ਦੇ ਤਾ ਉਸ ਆਰਡਰ ਦੀ ਅਗਰ ਡਿਫਾਇੰਸ ਦੇ ਵਿੱਚ ਹਾਂ ਜਾਂ ਉਸ ਆਰਡਰ ਨੂੰ ਅਸੀਂ ਨਹੀਂ ਮੰਨਦੇ ਜਾਂ ਉਸ ਆਰਡਰ ਦੇ ਉਲਟ ਜਾਂਦੇ ਹਾਂ ਦੈਨ ਸੁਪਰੀਮ ਕੋਰਟ ਹੈ ਚਾਹੇ ਫੈਡਰਲ ਸਟਰਕਚਰ ਹੈ ਚਾਹੇ ਕਨਸਟੀਟਿਊਸ਼ਨ ਹੈ ਉਹਨਾਂ ਸਾਰਿਆਂ ਨੂੰ ਅਸੀਂ ਤਾਕ ਦੇ ਰੱਖ ਕੇ ਕੰਮ ਕਰਨਾ ਤੁਸੀਂ ਗੱਲ ਕਰ ਰਹੇ ਮਾਨ ਸਾਹਿਬ ਤੁਸੀਂ ਕੈਪਟਨ ਅਮਰਿੰਦਰ ਸਿੰਘ ਤੋਂ ਇਹ ਕਿਉਂ ਡਿਮਾਂਡ ਰੱਖਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਜਾ ਕੇ ਉੱਥੇ SYL ਦੀ ਗੱਲ ਕਿਉਂ ਨਹੀਂ ਕਰਦੇ ਸ਼ੇਖਾਵਤ ਸਾਹਿਬ ਤੇ ਮੈਂ ਕਿਉਂ ਡਿਮਾਂਡ ਕਰਾਂਗਾ ਉਹਨਾਂ ਤੋਂ ਤੁਸੀਂ ਆਪੇ ਵਾਰ-ਵਾਰ ਕਿਹਾ ਤੁਸੀਂ ਇਹ ਕਿਹਾ ਮੈਂ ਕਹਿ ਰਿਹਾ ਨਹੀਂ ਕੈਪਟਨ ਅਮਰਿੰਦਰ ਸਿੰਘ ਨੇ ਉੱਥੇ ਮੰਗ ਕਿਉਂ ਨਹੀਂ ਕੀਤੀ ਨਹੀਂ ਨਹੀਂ ਆਈ ਡਿਡਨਟ ਸੇ ਕਿਉਂ ਨਹੀਂ ਕੀਤੀ ਆਈ ਸੈਡ ਹੀ ਡਿਡਨਟ ਡੂ ਇਟ ਮੈਂ ਕਿਹਾ ਇਹ ਨਹੀਂ ਕਿਹਾ ਵੀ ਕਿਉਂ ਨਹੀਂ ਕਰਨੀ ਚਾਹੀਦੀ ਹੈ ਕਿਉਂ ਕਰਨੀ ਚਾਹੀਦੀ ਨਹੀਂ ਇਫ ਹੀ ਸੋ ਕਨਸਰਨਡ ਅਗਰ ਉਹਨੂੰ ਇੰਨੀ ਚਿੰਤਾ ਆ ਜੇ ਉਹ ਪ੍ਰੈਜ਼ੈਂਟ ਕਰਦੇ ਆ ਉਹ ਅਗਰ ਜੇ ਦੋ ਸਟੇਟਾਂ ਦੇ ਵਿੱਚ ਐਗਰੀਮੈਂਟਸ ਨੂੰ ਨਿਰਸਤ ਕਰ ਸਕਦੇ ਆ ਉਹ ਸਪੈਸ਼ਲ ਕੰਮ ਕਰ ਸਕਦੇ ਆ ਰਮਨੀਤ ਸਿੰਘ ਮਾਨ ਸਾਹਿਬ ਕਿੱਦਾਂ ਕੈਪਟਨ ਅਮਰਿੰਦਰ ਸਿੰਘ SYL ਦੀ ਗੱਲ ਕਰ ਲੈਂਦੇ ਆ ਸ਼ੇਖਾਵਤ ਸਾਹਿਬ ਨਾਲ ਕੀ ਹੱਲ ਨਿਕਲ ਜੂਗਾ ਨਹੀਂ ਨਹੀਂ ਗੱਲ ਨਹੀਂ ਸਮਝੇ ਇਟ ਇਜ਼ ਅਗੇਨ ਹਾਲੇ ਨਿਕਲੇਗਾ ਕਿ ਜਿਹੜੇ ਤੁਹਾਡੇ ਹਿੱਸੇ ਦੀ ਸਨੇਹਰ ਬਣਨੀ ਉਹ ਬਣਾ ਦਿਓ ਸੁਪਰੀਮ ਕੋਰਟ ਇਹ ਕਹਿ ਰਿਹਾ ਬਣਾ ਦਿਓ ਵਾਟਰ ਸ਼ੇਅਰਿੰਗ ਤਾਂ ਗੱਲ ਹੀ ਨਹੀਂ ਆਈ ਹਾਲੇ ਕਿ ਕਿੰਨਾ ਪਾਣੀ ਰਾਣੇ ਨੂੰ ਦੇਣਾ ਦੇਖੋ 1.9 MAF ਪਾਣੀ ਸਾਨੂੰ ਆ ਰਿਹਾ 1.3 MAF ਸਾਡਾ ਡੈਫਿਸਿਟ 'ਚ ਆ ਉਹ ਜਿਹੜਾ ਡੈਫਿਸਿਟ ਪਾਣੀ ਆ ਉਹ 'ਚ ਜਿਹੜਾ ਸਾਡਾ ਸ਼ੇਅਰ ਆਲਰੇਡੀ ਆ ਰਿਹਾ ਉਹ ਇੱਕ ਅਲੱਗ ਚੀਜ਼ ਆ ਜਿਹੜਾ ਸਾਡਾ ਆਉਣਾ ਆ ਉਹ ਜਿਹੜਾ ਆ ਵੀ ਰਿਹਾ ਉਹ ਵੀ ਡੈਫਿਸਿਟ ਆ ਰਿਹਾ ਮਾਨ ਸਾਹਿਬ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾਗਾ ਜਿਹੜੇ ਤੁਸੀਂ ਕਹਿੰਦੇ ਹੋ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਹੈਗਾ ਚਲੋ ਉਹ ਕਾਨੂੰਨ ਨੇ ਤੈਅ ਕਰਨਾ ਸੰਘੀ ਢਾਂਚੇ ਦਾ ਜਿਹੜਾ ਸਾਰਾ ਸਿਧਾਂਤ ਹੈਗਾ ਉਹਨੇ ਤੈਅ ਕਰਨਾ ਹੈਗਾ ਮਾਨ ਸਾਹਿਬ ਜੇ ਇੱਥੋਂ ਪਾਣੀ ਤੁਹਾਨੂੰ ਸ਼ਿਫਟ ਹੁੰਦਾ ਜਾਂਦਾ ਕਿ ਜਿਹੜਾ ਰਾਇਲਟੀ ਪੰਜਾਬ ਮੰਗਦਾ ਪਿਆ ਕਿ ਹਰਿਆਣਾ ਪੰਜਾਬ ਨੂੰ ਰਾਇਲਟੀ ਦੇ ਸਕਦਾ ਇਹ ਹਾਈਪੋਥੈਟੀਕਲ ਕੁਐਸਚਨ ਜਦੋਂ ਆਏਗਾ ਉਸ ਵੇਲੇ ਦੇਖਿਆ ਜਾਏਗਾ ਹਲੇ ਤੁਸੀਂ ਇਸ ਗੱਲ ਤੋਂ ਸਹਿਮਤ ਹੋ ਜਾਂ ਨਹੀਂ ਪਹਿਲਾਂ ਨਹੀਂ ਲੈਟ ਮੀ ਆਸਕ ਯੂ ਅ ਸਟ੍ਰੇਟ ਕੁਐਸਚਨ ਕੇਪੀ ਜੀ ਮਾਨ ਸਾਹਿਬ ਤੁਸੀਂ ਆਦੇ ਤਰੀਕੇ ਨਾਲ ਜਵਾਬ ਦਿੰਦੇ ਪਤਾ ਨਹੀਂ ਕੀ ਗੱਲ ਹੈ ਮੈਂ ਆਨਸਰ ਦੇ ਰਿਹਾ ਕਿ ਵੀ ਇਫ ਯੂ ਆਰ ਨਾਟ ਸੈਟੀਸਫਾਈਡ ਵਿਦ ਦੀ ਆਨਸਰ ਨਹੀਂ ਨਹੀਂ ਯੂ ਆਰ ਨਾਟ ਸੈਟੀਸਫਾਈਡ ਵਿਦ ਦੀ ਆਨਸਰ ਤੁਸੀਂ ਨਹੀਂ ਸੰਤੁਸ਼ਟ ਹੋ ਤੁਹਾਡੇ ਉੱਪਰ ਆ ਬਟ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਹੈ ਕਿ ਅਗਰ ਭਾਰਤ ਦਾ ਸੁਪਰੀਮ ਕੋਰਟ ਇੱਕ ਆਰਡਰ ਜਾਰੀ ਕਰਦਾ ਕਿ ਤੁਸੀਂ ਨਹਿਰ ਪੂਰੀ ਕਰੋ ਕਿਆ ਉਹਦਾ ਇੰਪਲੀਮੈਂਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਅਗਰ ਕੋਈ ਇਸ ਡਿਬੇਟ ਦੇ ਉੱਪਰ ਇਸ ਚੈਨਲ ਦੇ ਉੱਪਰ ਆਗੇ ਕਹਿ ਦੇ ਕਿ ਸੁਪਰੀਮ ਕੋਰਟ ਕਹੀ ਜਾਏ ਕਰੀ ਜਾਏ ਅਸੀਂ ਕੀ ਲੈਣਾ ਸੁਪਰੀਮ ਕੋਰਟ ਸੁਪਰੀਮ ਕੋਰਟ ਇਜ਼ ਦੀ ਹਾਈਐਸਟ ਡਿਸੀਜਨ ਮੇਕਿੰਗ ਬੋਡੀ ਇਨ ਦੀ ਕੰਟਰੀ ਅਗਰ ਉਹਨੂੰ ਆਪਾਂ ਡਿਫਾਈ ਕਰਦੇ ਮਰਦਾ ਪਿਆ ਅਗਰ ਆਪਾਂ ਉਹਨੂੰ ਡਿਫਾਈ ਕਰਦੇ ਮਰਦਾ ਪਿਆ ਹੋਵੇ ਅਗਰ ਆਪਾਂ ਉਹਨੂੰ ਡਿਫਾਈ ਕਰਦੇ ਉਹਦਾ ਮੂੰਹ ਸੁੱਕਦਾ ਪਿਆ ਹੋਵੇ ਹਾਂ ਇਹ ਸੁਣੋ ਆਨਸਰ ਲਓ ਯੂ ਵੈਰੀ ਵੈਲਿਡ ਪੁਆਇੰਟ ਸੁਪਰੀਮ ਕੋਰਟ ਨੇ ਕਦੋਂ ਕਿਹਾ ਇੰਨਾ ਪਾਣੀ ਦੇ ਦਿਓ
पहली अमेंडमेंट इंदिरा गांधी ले गई, यू टेल मी व्हाट इज 56 अमेंडमेंट, जिदे तहत उन्होंने एमरजेंसी लागू करी। देखो कॉन्स्टिट्यूशन की अमेंडमेंट मंगता है, हो सकती है, बट जो सुप्रीम कोर्ट थानू यह कहता कि तुसी नहर पूरी कर दो, पानी का मैटर आप बाद डिसाइड करांगे, तुसी कह रहे हो कि पानी साडे कोल बूंद नहीं है, तुसी कह रहे हो साडा गला सुकदा मूंह सुकदा, थानू कह रहे कि भी ग्लास खाली मूहरे कर दो, वेयर इज द प्रॉब्लम इन दैट, तुसी नहर तां पूरी करो, नहर पूरी करने च की मसला? हां जी हां जी, केपी सिंह जी ਇਹ ਉੱਥੇ ਗਏ ਆ ਉਹਨਾਂ ਨੂੰ ਸਲਾਹ ਦੇਣ ਕਿ ਤੁਸੀਂ ਨਾ ਪਹਿਲਾਂ ਤਾਂ ਸੀ ਬੀ ਆਈ ਨੇ ਫੈਸਲਾ ਕਰਤਾ ਬਰਗਾੜੀ ਵਾਲੇ ਕੇਸ 'ਤੇ, ਉਹ ਰਾਮ ਰਹੀਮ ਨੂੰ ਰਾਹਤ ਦੇ ਦਿੱਤੀ, ਹੁਣ ਇੱਕ ਤਾਂ ਗੁੱਡਵਿਲ ਬਣ ਹੀ ਗਈ ਨਾ ਹਰਿਆਣੇ ਦੀ, ਹੁਣ ਇਹ ਦੂਜੀ ਗੁੱਡਵਿਲ ਕਿ ਤੁਸੀਂ ਆਹ ਪਾਣੀ ਦਾ ਮਸਲਾ ਚੁੱਕੋ, ਹਰਿਆਣਾ ਪਾਣੀ ਮੰਗੂਗਾ, ਅਸੀਂ ਅਪੋਜ ਕਰਾਂਗੇ, ਤੁਸੀਂ ਝੰਡੇ ਗੱਡਿਓ ਤੇ ਇਲੈਕਸ਼ਨ ਲੰਘ ਜੂਗੀ। ਦੋ ਚੀਜ਼ਾਂ ਇਹ ਜਿਹੜੇ ਰਾਮ ਨਾਲ ਇਲੈਕਸ਼ਨ ਦਾ ਮੁੱਦਾ ਹਰਿਆਣਾ ਚੋਣਾਂ ਦੇ ਲਈ, ਹਰਿਆਣਾ ਚੋਣਾਂ ਦੇ ਲਈ ਗਰਾਊਂਡ ਤਿਆਰ ਹੋ ਰਿਹਾ, ਪੰਜਾਬ ਦਾ ਕਾਂਗਰਸ ਦਾ ਮੁੱਖ ਮੰਤਰੀ ਹਰਿਆਣਾ ਭਾਜਪਾ ਨੂੰ ਸਪੋਰਟ ਕਰ ਰਿਹਾ, ਮੈਂ ਕੀ ਕਹਿ ਰਿਹਾ ਹਾਂ, ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਸੀ, ਬਿਲਕੁਲ ਨਹੀਂ ਸੀ ਜਾਣਾ ਚਾਹੀਦਾ ਸੀ। ਸਿੰਗਲ ਇੱਕ ਮਿੰਟ ਸਿੰਦਰ ਸਿੰਗਲ, ਤੁਸੀਂ ਵੀ ਇਸ ਦਲੀਲ, ਤੁਸੀਂ ਵੀ ਇਸ ਦਲੀਲ ਨਾਲ ਇਤਫਾਕ ਰੱਖਦੇ ਹੋ, ਪ੍ਰੈਸ ਮਨੀਸ਼ ਨੇ ਜੋ ਗੱਲ ਕੀਤੀ ਸੀ ਜਿਹੜੀ ਤੁਸੀਂ ਮੈਨੂੰ ਪਿਕ ਕੀਤੀ ਸੀ, ਇਹਨਾਂ ਦੇ ਕੇਸਿਸ ਵੀ ਚੱਲਦੇ ਨੇ ਫੈਮਿਲੀ ਦੇ, ਉਹ ਤਾਂ ਭੁਪਿੰਦਰ ਹੁੱਡਾ ਦੇ ਵੀ ਚੱਲਦੇ, ਉਹ ਤਾਂ ਸੋਨੀਆ ਗਾਂਧੀ ਦੇ ਚੱਲਦੇ, ਤਾਂ ਰਾਹੁਲ ਗਾਂਧੀ ਦੇ ਚੱਲਦੇ, ਇਹ ਤਾਂ ਕਾਰਤੀ ਚਿਦੰਬਰਮ ਦੇ ਪੀ ਚਿਦੰਬਰਮ ਦੇ ਚੱਲਦੇ ਆ, ਇਹ ਤਾਂ ਥੱਲੇ ਕੰਨੀ ਮੋਹੀ ਦੇ ਚੱਲਦੇ, ਕੇਸ ਤਾਂ ਸਾਰਿਆਂ ਦੇ ਚੱਲਦੇ, ਕੇਸ ਜਿਹੜਾ ਗਲਤ ਕਰੂਗਾ ਕੇਸ ਭੁਗਤ ਦੂਗਾ। ਬਾਬਾ ਜੀ ਜੇ ਪੰਜਾਬ ਦੇ ਦੁੱਖ ਨੂੰ ਸਮਝਿਆ, ਦਰਦ ਨੂੰ ਸਮਝਿਆ, ਪੰਜਾਬ ਦੇ ਲੋਕਾਂ ਦੀ ਤਕਲੀਫ ਨੂੰ ਸਮਝ ਕੇ ਇੱਕ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਹੈ, ਉਹਨੂੰ ਹੋਰ ਦੀ ਹੋਰ ਰੰਗ ਦੇਣਾ ਬੀਜੇਪੀ ਵੱਲੋਂ ਜਾਂ ਅਕਾਲੀ ਦਲ ਦੇ ਨਾਲ ਪ੍ਰਧਾਨ ਮੰਤਰੀ ਅਗਵਾਈ ਵਿੱਚ ਬੈਠਕ ਹੋਣੀ ਚਾਹੀਦੀ ਮਾਲੀ ਸਾਹਿਬ, ਮਾਲੀ ਸਾਹਿਬ ਹੁਣ ਸਾਰਾ ਮੁੱਦਾ ਜਿਹੜਾ ਇੱਥੇ ਆ ਕੇ ਟਿਕਿਆ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਖੁਦ ਕਮਜ਼ੋਰ ਮੁੱਖ ਮੰਤਰੀ ਸਾਬਤ ਹੋ ਰਹੇ ਆ, ਸਾਰੇ ਇਹ ਗੱਲ ਕਹਿ ਰਹੇ ਇਸ ਪੈਨਲ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਪਾਸ ਖੇਡਿਆ ਜਾ ਰਿਹਾ ਹੈਗਾ, ਬੀਜੇਪੀ ਅਕਾਲੀ ਦਲ ਕਾਂਗਰਸ ਇੱਕ ਦੂਜੇ ਪਾਸ ਦੇ ਰਹੀ ਹੈਗੀ ਆ, ਮੇਰਾ ਸਵਾਲ ਇਹ ਹੈਗਾ ਜਿਹੜਾ ਮੂਲ ਸਵਾਲ ਮੈਂ ਪੁੱਛਿਆ ਸੀਗਾ, ਕੇਂਦਰ ਤੋਂ ਕਿਹੜਾ ਹੱਲ ਚਾਹੁੰਦੇ ਨੇ ਕੈਪਟਨ, ਐਸ ਓ ਐਲ ਦਾ ਹੱਲ ਚਾਹੁੰਦੇ ਆ ਜਾਂ ਕੋਈ ਹੋਰ ਹੱਲ ਚਾਹੁੰਦੇ ਆ? ਦੇਖੋ ਹੋਰ ਹੱਲ ਵੀ ਹੋ ਸਕਦੇ ਆ, ਮੈਂ ਉਹਨਾਂ ਦੀ ਸੰਭਾਵਨਾ ਰੱਦ ਨਹੀਂ ਕਰਦਾ, ਪਰ ਉਹ ਵਕਤੀ ਹੱਲ ਜਿਹੜਾ ਸਾਰਿਆਂ ਨੂੰ ਮਨਜ਼ੂਰ ਆ, ਉਹ ਇਹ ਮਸਲੇ ਨੂੰ ਲੰਕਾ ਦਾ ਰਹਿਣ ਦੇਣਾ ਚਾਹੁੰਦੇ ਆ, ਤਾਂ ਕਿ ਰੀਅਲ ਮਸਲੇ ਨੇ ਜਿਹੜੇ ਉਹ ਫੋਕਸ 'ਤੇ ਆਉਣ। ਦੇਖੋ ਸਾਡੇ ਸਾਹਮਣੇ ਗੱਲਾਂ ਪਈਆਂ ਨੇ ਜੀ, ਹੁਣ ਆਪਾਂ ਕਹਿੰਦੇ ਨਾ ਸੁਪਰੀਮ ਕੋਰਟ ਫਾਈਨਲ ਆ ਜੀ, ਜੋ ਸੁਪਰੀਮ ਕੋਰਟ ਫੈਸਲਾ ਕਰੂ ਫਾਈਨਲ ਆ ਜੀ, ਜਸਟਿਸ ਸੰਧਾ ਵਾਲੀਆ ਕੋਲ ਕੇਸ ਸੀ, ਦੂਜੇ ਦਿਨ ਉਹਨੇ ਫੈਸਲਾ ਦੇਣਾ ਸੀ ਪਾਣੀ ਵਾਲਾ, ਸੁਪਰੀਮ ਕੋਰਟ ਨੇ ਸਿੱਧਾ ਲੈ ਕੇ ਵੀ ਇਹ ਕੇਸ ਇੱਥੇ ਭੇਜੋ, ਦੂਜੇ ਦਿਨ ਉਹਦੀ ਬਦਲੀ ਕਰਤੀ, ਅੱਜ ਤੱਕ ਸੁਪਰੀਮ ਕੋਰਟ 'ਚ ਨਹੀਂ ਆਇਆ ਜੀ ਉਹ। ਸੁਪਰੀਮ ਕੋਰਟ ਮੂਹਰੇ ਪੰਜਾਬ ਦੇ ਪਾਣੀਆਂ ਬਾਰੇ ਕੀਤਾ ਗਲਤ ਫੈਸਲਾ, ਉਹ ਚੈਲੰਜ ਹੋਇਆ ਜੀ, ਉਹ 'ਤੇ ਸੁਣਵਾਈ ਹੋ ਕੇ ਉਹਦੇ ਫੈਸਲਾ ਕਿਉਂ ਨਹੀਂ ਹੋਇਆ ਜੀ? ਉਹ ਸੈਂਟਰ ਨੇ ਦਿੱਲੀ ਨੇ ਗਰਦਨ ਮਰੋੜ ਕੇ ਵਾਪਸ ਕਿਉਂ ਕਰ ਲਿਆ ਜੀ? ਉੱਥੇ ਫੈਡਰਲ ਸਟਰਕਚਰ ਕਿੱਥੇ ਸੀ? ਸੋ ਬੇਸਿਕ ਗੱਲਾਂ ਨੇ ਜਿਹੜੀਆਂ, ਜਦੋਂ ਤੱਕ ਆਪਾਂ ਦੇਖੋ ਮੇਰੀ ਗੱਲ ਸੁਣੋ, ਪੰਜਾਬ ਕੀ ਕਹਿੰਦਾ, ਜਿਵੇਂ ਦੇਸ਼ ਦੇ ਹੋਰ ਸੂਬਿਆਂ 'ਚ ਸੰਵਿਧਾਨ ਅਨੁਸਾਰ ਫੈਸਲੇ ਕੀਤੇ ਗਏ ਨੇ, ਉਸੇ ਤਰ੍ਹਾਂ ਫੈਸਲਾ ਪੰਜਾਬ ਨਾਲ ਹੋਵੇ। ਇੰਨੀ ਗੱਲ ਆ, ਤੁਸੀਂ ਉਸ ਗੱਲ 'ਤੇ ਆਏ ਬਿਨਾ ਬਾਕੀ ਗੱਲਾਂ, ਤੁਸੀਂ ਹੁਣ ਤੁਸੀਂ ਰਾਜਸਥਾਨ ਦੀ ਗੱਲ ਕਹਿੰਦੇ ਹੋ ਜੀ, ਸੁਖਬੀਰ ਨੇ ਹਰਿਆਣੇ ਤੋਂ ਰਾਇਲਟੀ ਨਹੀਂ ਮੰਗੀ, ਰਾਜਸਥਾਨ ਦੀ ਗੱਲ ਕੀਤੀ ਆ, ਤੁਸੀਂ ਦੇਖੋ ਖੇਡਦੇ ਕਿਵੇਂ। ਫਿਰ ਇਹੀ ਆ ਨਾ, ਰਾਜਸਥਾਨ ਦੇ ਵਿੱਚ ਕਾਂਗਰਸ ਸਰਕਾਰ ਹੈ, ਫਿਰ ਇਹੀ ਆ, ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ, ਇਹਦਾ ਮਤਲਬ ਇਹ ਆ, ਇਹ ਸਿਰਫ ਮਤਲਬ ਪਰਸਨਲ ਇੰਟਰਸਟ ਇਹਨਾਂ ਦੇ ਕਿੱਥੋਂ ਕਿਵੇਂ ਪੂਰੇ ਹੁੰਦੇ ਨੇ ਉਹ ਤੇ ਫੋਕਸ। ਮਾਨ ਸਾਹਿਬ ਲਾਸਟ ਮਿੰਟ, ਮੈਂ ਇਸ ਡਿਬੇਟ ਦੇ ਵਿੱਚ ਇੱਕ ਪੁਆਇੰਟ ਬਹੁਤ ਬਹੁਤ ਜ਼ਰੂਰੀ ਆਇਆ ਸੀ, ਇੱਕ ਮਹੱਤਵਪੂਰਨ ਪੁਆਇੰਟ ਹੈ ਜਿਹਦਾ ਕਿਸੇ ਨੇ ਟੱਚ ਨਹੀਂ ਕੀਤਾ, ਤੁਸੀਂ ਰੇਜ਼ ਕੀਤਾ ਸੀਗਾ। ਮੈਂ ਇਹ ਸਮਝਦਾ ਹਾਂ ਕਿ ਅਗਰ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਉਹ ਅਗਰ ਅੰਮ੍ਰਿਤਸਰ ਦੇ ਵਿੱਚ ਔਰ ਜਲੰਧਰ ਦੇ ਵਿੱਚ ਡਿਸਕ੍ਰਿਮੀਨੇਟ ਕਰਨ ਨੂੰ ਜਾਇਜ਼ ਨਹੀਂ ਹੈ, ਅਗਰ ਹਰਿਆਣੇ 'ਚ ਖੱਟਰ ਸਾਹਿਬ ਨੇ ਉਹ ਕਰਨਾਲ ਦੇ ਵਿੱਚ ਔਰ ਅੰਬਾਲੇ 'ਚ ਡਿਸਕ੍ਰਿਮੀਨੇਟ ਕਰਨ ਨੂੰ ਠੀਕ ਨਹੀਂ ਹੈ, ਇਸੇ ਤਰੀਕੇ ਨਾਲ ਅਗਰ ਸੈਂਟਰਲ ਫੈਡਰਲ ਸਟਰਕਚਰ ਦੇ ਤਹਿਤ ਅਗਰ ਕੇਂਦਰੀ ਮੰਤਰੀ ਚਾਹੇ ਸ਼ੇਖਾਵਤ ਜੀ ਹੈ ਚਾਹੇ ਕਟਾਰੀਆ ਜੀ ਨੇ, ਉਹ ਦੋ ਸਟੇਟਾਂ ਦੇ ਵਿੱਚ ਅਗਰ ਕੋਈ ਤੁਸੀਂ ਸਮਝੋ ਕਿ ਵੀ ਮਤਰੇੜਾ ਕੋਈ ਉਹਦੇ 'ਚ ਟ੍ਰੀਟਮੈਂਟ ਰੱਖਣਗੇ, ਉਹ ਵੀ ਠੀਕ ਨਹੀਂ ਹੈ, ਇਸ ਤਰ੍ਹਾਂ ਦੀ ਸੋਚ ਰੱਖਣਾ। ਦੂਜਾ, ਇਸੇ ਤਰੀਕੇ ਨਾਲ ਤੁਸੀਂ ਕਹਿ ਸਕੋ ਵੀ ਸੁਪਰੀਮ ਕੋਰਟ ਦਾ ਜੱਜ ਵੀ ਕਿਤੋਂ ਆਉਂਦਾ ਆ? ਵੀ ਆਰ ਆਲ ਇੰਡੀਅਨ, ਆਪਾਂ ਸਾਰੇ ਭਾਰਤ ਵਾਸੀ ਨੇ, ਜਦੋਂ ਯੂਨੀਅਨ ਕੈਬਨਿਟ ਦੇ ਵਿੱਚ ਕੋਈ ਆਉਂਦਾ, ਸੰਵਿਧਾਨ ਦੀ ਕੋਈ ਸਹੁੰ ਚੱਕ ਕੇ ਅਗਰ ਕੋਈ ਸੰਵਿਧਾਨਿਕ ਪਦ ਲੈਂਦਾ, ਚਾਹੇ ਮੁੱਖ ਮੰਤਰੀ ਚਾਹੇ ਕੇਂਦਰ ਮੰਤਰੀ ਚਾਹੇ ਪ੍ਰਧਾਨ ਮੰਤਰੀ, ਉਹਨਾਂ ਨੂੰ ਬਿਲਕੁਲ ਇਹਨਾਂ ਚੀਜ਼ਾਂ ਤੋਂ ਅਲੱਗ ਹੋ ਕੇ ਇਹਦਾ ਇੱਕ ਸਵਾਲ ਦਾ ਮਾਨ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ। ਤੁਸੀਂ ਕਹਿੰਦੇ ਹੋ ਕਿ ਫੈਡਰਲ ਸਟਰਕਚਰ ਦਾ ਇਹ ਇੱਕ ਵਧੀਆ ਰੂਪ ਹੈਗਾ, ਸਰੂਪ ਹੈਗਾ, ਸੁਪਰੀਮ ਕੋਰਟ ਦੇ ਜੱਜ ਕਿਤੋਂ ਵੀ ਹੋ ਸਕਦਾ, ਮੰਤਰੀ ਕਿਤੋਂ ਵੀ ਹੋ ਸਕਦੇ ਆ, ਜਿਹੜੀ ਕਿਸਾਨਾਂ ਦੇ ਹੱਲ ਲਈ ਇੱਕ ਕਮੇਟੀ ਬਣੀ ਸੀ ਕੇਂਦਰ ਦੀ, ਪੰਜਾਬ ਨੂੰ ਖੇਤੀ ਪ੍ਰਧਾਨ ਸੂਬਾ ਤੁਸੀਂ ਮੰਨਦੇ ਹੋ, ਪੰਜਾਬ ਦਾ ਕੋਈ ਨੁਮਾਇੰਦਾ ਉਸ ਵਿੱਚ ਨਹੀਂ ਹੈਗਾ ਜੇ ਫੈਡਰਲ ਸਟਰਕਚਰ ਨੂੰ ਤੁਸੀਂ ਗੱਲ ਕਰਦੇ ਹੋ। ਮਾਨ ਸਾਹਿਬ ਇਹ ਸਵਾਲ ਦਾ ਜਵਾਬ ਹੀ ਹੋਣਾ ਚਾਹੀਦਾ ਤੁਹਾਡੇ ਕੋਲ। ਅਗੇਨ ਸੁਣੋ, ਗੱਲ ਇਹ ਆ ਕਿ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ, ਪ੍ਰਦੇਸ਼ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸੋ ਹਰਿਆਣਾ ਵੀ ਹੈ,
सो पूरा का पूरा भारत भी आ पूरा पूरे हिंदुस्तान की नुमाइंदगी आ जाएगी जो मान साहब फेडरलिज्म की डेफिनेशन बड़ी सिंपल आ अहम पानिया वर्गा अहम मुद्दा कोई भी हो भावें हिंदुस्तान पाकिस्तान साढ़े पीसफुल रिलेशन रखने का मुद्दा क्यों ना हो भावें बॉर्डर खोलने का मुद्दा जिहड़ी गल ते सारी असैम्बली यूनैनीमसली कुछ पास करती है सौ वारी सुप्रीम कोर्ट पास करी जाए वह नहीं मनना चाहिए वह पंजाबियों के हित का मामला आ और यही सच्चा फैडरलिज्म है। चलो बहुत धन्यवाद प्रसा मनजीत सिंह गिल साहब बहुत धन्यवाद रमनीक सिंह मान थोड़ा बहुत धन्यवाद कृष्णा बाबा जी थोड़ा बहुत धन्यवाद मालवंत सिंह माली थोड़ा बहुत धन्यवाद पानी कैप्टन ते मोती सवाल इस दे विचाले उस प्यासे भारत का हैगा जिहड़ा सोच रहा है कि वर्ल्ड बैंक की रिपोर्ट की कहती है जिहड़ा सोच रहा कि यूएन की रिपोर्ट की कहती है जिहड़ा सोच रहा कि WHO की रिपोर्ट की कहती है जिहड़ा सोच रहा कि नीति आयोग की रिपोर्ट की कहती हैगी है पर इस रिपोर्ट के पिछे परदे पिछे राजनीति की कहती हैगी है वह भारत को शायद हजे समझण विच वक्त लगेगा पर असी कोशिश करा कि इस भारत को समझा सकी पिंड वाले भारत को कि असल में पानी का संकट वो संकट हैगा जिहड़ा तुहानू बुनियादी सहूलतों तो तुहाडे बुनियादी हकों तो वांझा कर रहा है पानी नहीं होगा तुसी जी नहीं सकोगे मैं तुसी सब मर जावांगे बहुत धन्यवाद।